ਤੁਹਾਡਾ ਟਾਈਮ, ਸਾਡਾ time. Our Our time. time. ਚੈਨਲ ਪੰਜਾਬੀ ਵੇਖਦੇ ਵੀਰ ਸੇ ਸਵਾਗਤ ਹੈ ਆਰ ਟਾਈਮ ਪ੍ਰੋਗਰਾਮ ਵਿੱਚ। ਮੈਂ ਹਾਂ ਤੁਹਾਡੀ ਆਪਣੀ ਸੁਖੀ ਤੇ ਅੱਜ ਅਸੀਂ ਤੁਹਾਡੇ ਵਾਸਤੇ ਜਿਹੜਾ ਸਾਡਾ ਥਿੰਕ ਇੰਸ਼ੋਰੈਂਸ ਵਾਲਾ ਸੈਗਮੈਂਟ ਆ ਫਰਮ ਪਰਮਿੰਦਰ ਸਿੰਘ ਥਿੰਦ ਲੈ ਕੇ ਆਏ ਹਾਂ। ਤੁਹਾਨੂੰ ਪਤਾ ਕਿ ਥਿੰਦ ਸਾਹਿਬ ਕਾਫੀ ਇਨਫੋਰਮੇਸ਼ਨ ਦਿੰਦੇ ਹੁੰਦੇ ਆ ਅਬਾਊਟ ਗੈਟਿੰਗ ਐਨੀ ਟਾਈਪ ਆਫ ਇੰਸ਼ੋਰੈਂਸ। ਬਟ ਕੱਲ੍ਹ ਥੋੜ੍ਹੀ ਜਿਹੀ ਨਿਊਜ਼ ਦੇ ਵਿੱਚ ਚਰਚਾ ਤੁਸੀਂ ਸਾਰਿਆਂ ਨੇ ਸੁਣੀ ਹੈ, ਸਾਡੀ ਨਿਊਜ਼ ਬੁਲੇਟਿਨ 'ਤੇ ਵੀ ਆਈ ਸੀਗੀ ਅਬਾਊਟ ਕੈਂਸਰ ਐਂਡ ਸਮ ਆਫ ਦੀ ਅਲਾਰਮਿੰਗ ਸਟੈਟਸ ਜਿਹੜੇ ਆਏ ਹੋਏ ਆ। ਸੋ ਉਹਦੇ ਬਾਰੇ ਵੀ ਅੱਜ ਜਾਣਕਾਰੀ ਦੇਣਗੇ। ਇਹਨਾਂ ਦੀ information ਹਮੇਸ਼ਾ ਇਹਨਾਂ ਦੀ ਜਿਹੜੀ ਹੁੰਦੀ ਹੈ it's always accurate, on point, and he's got great studies to prove it. So ਉਮੀਦ ਕਰਦੀ ਹਾਂ ਅੱਜ ਦਾ ਸ਼ੋਅ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ। ਆਓ ਇਹਨਾਂ ਦਾ ਆਪਾਂ ਸਵਾਗਤ ਕਰੀਏ। ਥਿੰਦ ਸਾਹਿਬ, ਵੈਲਕਮ ਟੂ ਦ ਸ਼ੋਅ। ਥੈਂਕ ਯੂ ਸੁਖੀ ਜੀ ਤੇ ਚੈਨਲ ਪੰਜਾਬੀ ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਥੈਂਕ ਯੂ। ਸੋ ਐਜ਼ ਆਲਵੇਜ਼ ਥੋੜ੍ਹਾ ਬਹੁਤਾ ਸਾਨੂੰ ਦੱਸੋ ਵੀ ਫਾਈਨੈਂਸ਼ੀਅਲ ਇੰਡਸਟਰੀ ਦੇ ਵਿੱਚ what is new? ਸਾਰਿਆਂ ਨੂੰ ਜ਼ਿਆਦਾ ਨਿਊ ਤਾਂ ਵੀ ਆਪਾਂ ਪਿਛਲੇ ਵਾਰੀ ਥੋੜ੍ਹਾ ਜਿਹਾ ਟੱਚ ਕੀਤਾ ਸੀਗਾ ਜਿਹੜੇ ਹੈ ਵੀ ਸਟਿਲ ਜਿਹੜਾ ਹੈਗਾ ਬਿੱਲ S201 ਜਿਹੜਾ ਹੈਗਾ ਉਹ ਜੈਨੇਟਿਕ ਦੀ ਟੈਸਟਿੰਗ ਬਾਰੇ ਹੈਗਾ ਜੀ। ਉਹ ਬਹੁਤ ਚਰਚਾ ਦਾ ਜਿਹੜਾ ਉਹਨਾਂ ਨੂੰ ਬਿੱਲ ਹੋਇਆ ਗੌਰਮੈਂਟ ਨੇ ਕੀਤਾ। ਉਹ ਕਹਿੰਦੇ ਵੀ ਜਿਹੜੇ ਜੈਨੇਟਿਕ ਟੈਸਟਿੰਗ ਕਰਾਉਂਦੇ ਨੇ ਇੰਸ਼ੋਰੈਂਸ ਕੰਪਨੀਜ਼ ਉਹਨਾਂ ਦੀ ਡਿਸਕ੍ਰਿਮੀਨੇਸ਼ਨ ਨਹੀਂ ਕਰਦੇ, ਇਨਫੋਰਮੇਸ਼ਨ ਨਹੀਂ ਲੈ ਸਕਦੇ। ਜੀ ਜੀ। ਹੁਣ ਜੇ ਉਹ ਮੇਰੇ ਸਿੱਧੇ ਆਪਾਂ ਪੰਜਾਬੀ 'ਚ ਕਹਿਣ ਦਾ ਭਾਵ ਇਹ ਵੀ ਜੇ ਕਿਸੇ ਨੇ ਜੈਨੇਟਿਕ ਟੈਸਟਿੰਗ ਕਰਾਈ ਹੋਈ ਹੈ ਉਹਨਾਂ ਨੂੰ ਪਤਾ ਵੀ ਉਹਨਾਂ ਨੂੰ ਕੀ ਰਿਸਕ ਆਉਣ ਵਾਲੇ ਨੇ ਕਿਉਂਕਿ ਇਟਸ ਵੈਰੀ ਥੋਰੋ। ਔਰ ਜਦੋਂ ਉਹ ਚੀਜ਼ਾਂ ਉਹਨਾਂ ਨੂੰ ਪਤਾ ਵੀ ਸਾਨੂੰ ਆਹ ਰਿਸਕ ਆਉਣ ਵਾਲਾ ਆ ਜਾਂ ਉਹਨਾਂ ਫੈਮਿਲੀ 'ਚ ਹੈਗਾ ਆ ਤੇ ਉਹ ਬੰਦੇ ਜਾ ਕੇ ਹੁਣ ਜਦੋਂ ਇੰਸ਼ੋਰੈਂਸ ਕਰਾਉਂਦੇ ਨੇ ਹੁਣ ਇੰਸ਼ੋਰੈਂਸ ਕੰਪਨੀ ਉਹ ਰਿਜ਼ਲਟਸ ਨਹੀਂ ਲੈ ਸਕਦੀ, ਨਾ ਹੀ ਇਹਨਾਂ ਨੂੰ ਪੁੱਛ ਸਕਦੀ ਹੈ। ਇਸ ਕਰਕੇ ਉਹਨਾਂ ਨੇ ਕਹਿ ਤਾ ਇਹ ਬਿੱਲ ਪਾਸ ਹੋ ਗਿਆ ਵੀ ਇੰਸ਼ੋਰੈਂਸ ਕੰਪਨੀਆਂ ਉਹ ਇਨਫੋਰਮੇਸ਼ਨ ਨਹੀਂ ਲੈ ਸਕਦੀਆਂ। ਹੁਣ ਇੰਸ਼ੋਰੈਂਸ ਕੰਪਨੀਆਂ ਦੇ ਭਾਅ ਦੀ ਬਣ ਗਈ ਹੈ ਇਵੈਂਚੁਅਲੀ। ਹਾਲੇ ਤਾਂ ਠੀਕ ਹੈ ਲੋਕੀ ਇਹਨਾਂ ਨਹੀਂ ਕਰਵਾ ਰਹੇ ਕਿਉਂਕਿ ਟੈਸਟਿੰਗ ਵੀ ਮਹਿੰਗੀ ਹੈ, ਲੋਕੀ ਇਹਨਾਂ ਵੀ ਉਸ ਚੀਜ਼ ਵੱਲ ਨਹੀਂ ਹੈਗੇ। ਪਰ ਜਦੋਂ ਹੁਣ ਇੰਸ਼ੋਰੈਂਸ ਕੰਪਨੀ ਨੇ ਹੋ ਗਿਆ ਵੀ ਜਦੋਂ ਬੰਦਾ ਕੋਈ ਇੰਸ਼ੋਰੈਂਸ ਲੈ ਰਿਹਾ ਉਹਨੂੰ ਪਤਾ ਮੈਨੂੰ ਆਹ ਰਿਸਕ ਨੇ, ਪਰ ਇੰਸ਼ੋਰੈਂਸ ਕੰਪਨੀ ਨੂੰ ਨਹੀਂ ਪਤਾ। ਹੁਣ ਇੰਸ਼ੋਰੈਂਸ ਕੰਪਨੀ ਜਾਂ ਹਮੇਸ਼ਾ ਉਹਨੂੰ ਘਾਟਾ ਨਹੀਂ ਦੇਖਣਾ ਚਾਹੁੰਦੀ। ਉਹ ਓਬਵੀਅਸਲੀ ਆਪਾਂ ਇੰਸ਼ੋਰੈਂਸ ਲੈ ਰਹੇ ਸਾਨੂੰ ਇਹ ਪਤਾ ਵੀ ਸਾਨੂੰ ਇੰਸ਼ੋਰੈਂਸ ਵੀ ਜੇ ਕੋਈ ਰਿਸਕ ਹੋ ਜਾਂਦਾ ਇੱਦਾਂ ਦੀ ਕੋਈ ਚੀਜ਼ ਹੋ ਜਾਂਦੀ ਹੈ। ਪਰ ਇਹ ਚੀਜ਼ਾਂ ਜਿਹੜੀਆਂ ਸਾਰਿਆਂ ਨਾਲੋਂ ਜ਼ਿਆਦੀਆਂ ਹੁਣ ਉਹਨਾਂ ਦੇ ਪ੍ਰੈਸ਼ਰ ਬਹੁਤ ਨੇ। ਹੁਣ ਇੰਸ਼ੋਰੈਂਸ ਕੰਪਨੀ ਦੇ ਇਲ ਬੀ ਡਰਾਸਟਿਕ ਚੇਂਜਸ ਕਮਿੰਗ, ਪਰ ਉਦੋਂ ਨਾਲ ਜਿਹੜੇ ਨਵੇਂ ਸਟੈਟ ਆ ਗਏ ਉਹ ਥਾਕ ਔਨ ਦੋਜ਼ ਹੁਣ ਇੰਸ਼ੋਰੈਂਸ ਕੰਪਨੀਆਂ ਦੇ ਬਹੁਤ ਜ਼ਿਆਦਾ ਪ੍ਰੈਸ਼ਰ ਹੋ ਗਿਆ ਸਪੈਸ਼ਲੀ critical illness insurance ਦੇ ਉੱਤੇ ਜੀ। ਰਾਈਟ। ਸੋ critical illness insurance ਇੱਦਾਂ ਹੀ ਆਪਾਂ ਅੱਗੇ ਗੱਲ ਆਪਣੀ ਤੋੜ ਲੈਂਦੇ ਹਾਂ। ਕੱਲ੍ਹ ਬਹੁਤ ਵੱਡੀ ਨਿਊਜ਼ ਆਈ ਸੀਗੀ ਜੋ ਕੈਨੇਡੀਅਨ ਕੈਂਸਰ ਸੁਸਾਇਟੀ ਨੇ ਇੱਕ ਰਿਪੋਰਟ ਕੱਢੀ। ਸੋ ਉਹਦੇ ਬਾਰੇ ਥੋੜ੍ਹੀ ਜਿਹੀ ਸਾਨੂੰ ਜਾਣਕਾਰੀ ਦੱਸੋ। ਹਾਂਜੀ, ਜਿਹੜੇ ਇੱਕ ਤਾਂ ਕਹਿੰਦੇ ਜਦੋਂ ਆਪਣੇ ਪੰਜਾਬੀਆਂ ਦੀ ਕਹਾਵਤ ਹੁੰਦੀ ਕਹਿੰਦੇ ਇੰਸ਼ੋਰੈਂਸ ਵਾਲੇ ਡਰਾਉਂਦੇ ਹੁੰਦੇ ਨੇ, ਡਰਾ ਕੇ ਕਹਿੰਦੇ ਇੰਸ਼ੋਰੈਂਸ ਜੀ ਜੀ। ਤੇ ਕਈ ਵਾਰੀ ਜਿਹੜੀਆਂ ਸੱਚ ਚੀਜ਼ਾਂ ਨੇ ਜਦੋਂ ਸਟੈਟਸ ਆਉਂਦੇ ਨੇ ਸਪੈਸ਼ਲੀ ਜਦੋਂ ਕੈਂਸਰ ਸੁਸਾਇਟੀ ਨੇ ਸਪੈਸ਼ਲੀ ਉਹਨਾਂ ਦੇ ਸਟੈਟਸ ਆਏ ਨੇ ਬਹੁਤ ਹੀ ਜ਼ਿਆਦਾ ਅਲਾਰਮਿੰਗ ਨੇ। ਤੁਸੀਂ ਦੇਖੋਗੇ ਉਹ ਕਹਿੰਦੇ ਵੀ ਦੋਵਾਂ ਚੋਂ ਇੱਕ ਜਾਣੇ ਨੂੰ ਜਿੰਨੇ ਕੈਨੇਡੀਅਨ ਉਹਨਾਂ ਨੂੰ ਕੈਂਸਰ ਹੋਣਾ ਹੀ ਹੋਣਾ। ਦੈਟਸ ਅ ਬਿਗ ਨੰਬਰ। ਤਾਂ ਹੁਣ ਇਹ ਵੀ ਉਹਦਾ ਕਹਿਣ ਦਾ ਭਾਵ ਹੈ ਵੀ ਆਪਾਂ ਦੋ ਜਾਣੇ ਦੋਵਾਂ 'ਚ ਇੱਕ ਨੂੰ ਹੋਣਾ ਹੀ ਹੋਣਾ। ਹਾਂਜੀ। ਸੋ ਇਟਸ ਜਸਟ ਇਹ ਸੱਚ ਆ, ਆਪਾਂ ਅੱਖੋਂ ਪਰੋਖੇ ਨਹੀਂ ਕਰ ਸਕਦੇ। ਸਾਨੂੰ ਪਤਾ ਵੀ ਹਾਂ ਜੇ ਹੁਣ ਸਾਨੂੰ ਪਤਾ ਸਾਡੀਆਂ ਜ਼ਰੂਰਤਾਂ ਕੀ ਨੇ, ਹਰੇਕ ਨੇ ਆਪਣੀ ਜ਼ਰੂਰਤਾਂ ਦੇ ਹਿਸਾਬ ਨਾਲ ਚੀਜ਼ ਲੈਣੇ। ਜਿਹੜੇ ਇੱਕ ਤਾਂ ਸਟੈਟ ਦੋਵਾਂ 'ਚ ਇੱਕ ਨੂੰ ਹੋਣਾ ਹੀ ਹੋਣਾ। ਉਹ ਤੋਂ ਬਾਅਦ ਸਟੈਟ ਹੈਗੇ 2 ਲੱਖ ਲੋਕਾਂ ਨੂੰ 2017 ਦੇ ਵਿੱਚ ਕੈਂਸਰ ਹੋਣਾ, ਜਿਹੜਾ ਕੈਂਸਰ ਹੋਣਾ। ਹੁਣ 2 ਲੱਖ ਲੋਕਾਂ ਨੂੰ ਜਿਹੜਾ ਕੈਂਸਰ ਹੋਣਾ ਹੈ ਤਾਂ ਉਹਨਾਂ ਨੇ ਐਵਰੇਜ ਜਿਹੜੀ ਹੈਗੀ ਉਹਨਾਂ ਨੇ ਕੱਢੀ ਹੋਈ, ਜ਼ਿਆਦਾ ਵੀ ਹੋ ਸਕਦਾ ਪਰ ਅਪਰੋਕਸੀਮੇਟਲੀ ਇੰਨੇ ਤਾਂ ਹੋਣੇ ਹੀ ਹੋਣੇ ਨੇ ਜੀ। ਉਹ ਤੋਂ ਬਾਅਦ 80,000 ਬੰਦਿਆਂ ਦੀ ਮੌਤ ਹੋਣੀ ਹੈ 2017 ਦੇ ਕੈਂਸਰ ਹਿਰਦੇ ਕਰਕੇ। ਪਰ ਹੁਣ ਤੁਸੀਂ ਇਹ ਜਿਹੜੇ ਸਟੈਟਸ ਨੇ ਅਲਾਰਮਿੰਗ ਨੇ, ਡਿਸਟਰਬਿੰਗ ਦੇਖਦੇ ਹਾਂ, ਆਪਾਂ ਸੋਚਦੇ ਹਾਂ ਵੀ ਆਪਾਂ ਆਲੇ ਦੁਆਲੇ ਦੇਖਦੇ ਹਾਂ। ਇੱਕ ਪ੍ਰੋਬਲਮ ਇਹ ਵੀ ਆ ਗਈ ਕੈਂਸਰ ਪਤਾ ਨਹੀਂ ਕਿੰਨੇ ਤਰੀਕੇ ਦਾ ਹੈਗਾ ਵੀ ਨਵੀਂ ਤੋਂ ਨਵੀਂ ਚੀਜ਼ਾਂ ਆਉਂਦੀਆਂ ਆਪਾਂ ਆਲੇ ਦੁਆਲੇ ਪਰਿਵਾਰਾਂ 'ਚ ਦੇਖਦੇ ਹਾਂ। ਸੋ ਇਹ ਸਟੈਟਸ ਕਰਕੇ ਹੁਣ ਇੰਸ਼ੋਰੈਂਸ ਕੰਪਨੀ 'ਤੇ ਹੋਰ ਜ਼ਿਆਦਾ ਪ੍ਰੈਸ਼ਰ ਹੋ ਗਿਆ ਵੀ ਇੱਕ ਜੈਨੇਟਿਕਸ ਜਿਹੜੀ ਉਹਦੇ ਟੈਸਟਿੰਗ ਕਰਕੇ ਪਲੱਸ ਹੁਣ ਜਿਹੜੇ ਨੇ ਆਲੇ ਕਿਉਂਕਿ ਕਲੇਮਸ ਬਹੁਤ ਜ਼ਿਆਦਾ ਆ ਰਹੇ ਨੇ। ਹੁਣ ਕਲੇਮਸ ਜ਼ਿਆਦਾ ਹੋਣ ਕਰਕੇ ਇੰਸ਼ੋਰੈਂਸ ਕੰਪਨੀ ਨੂੰ ਵੀ ਐਕਚੁਅਲੀ ਕਿਸੇ ਨਾ ਕਿਸੇ ਨੂੰ ਪੈਸੇ ਦੇਣੇ ਪੈਣੇ ਜਾਂ ਉਹ ਰੇਟ ਵਧਾਉਣਗੇ। ਰੇਟ ਵਧਾਉਣ ਦਾ ਫॉर ਸ਼ੋਰ ਆਉਣ ਵਾਲੇ ਟਾਈਮ 'ਤੇ ਰੇਟ ਉਹਨਾਂ ਨੂੰ ਵਧਾਉਣਾ ਹੀ ਪੈਣਾ। ਦੇयर इज नो ਇਫ ਐਂਡ ਬਟਸ। ਸੋ ਇਹ ਸੁਣ ਕੇ ਇਹ ਅਲਾਰਮਿੰਗ ਸਟੈਟ ਤੋਂ ਬਾਅਦ ਹੁਣ ਤੁਹਾਡਾ ਖਿਆਲ 'ਚ ਵੀ ਜਿਹੜੀ ਹੁਣ ਫਾਈਨੈਂਸ਼ੀਅਲ ਇੰਡਸਟਰੀ ਦੇ ਵਿੱਚ ਕਾਫੀ ਚੇਂਜ ਆਊਗੀ ਇਸ ਦਾ ਕਰਕੇ? ਹਾਂਜੀ ਬਿਲਕੁਲ। ਹਾਲੀ ਕਿਉਂਕਿ ਚੇਂਜ ਆਉਣ ਨੂੰ ਟਾਈਮ ਲੱਗਣਾ। ਹਾਂਜੀ। ਕਿਸੇ ਵੀ ਦਿਨ ਉਹ ਨਿਊਜ਼ ਕਰ ਸਕਦੇ ਨੇ ਵੀ ਅਸੀਂ ਆਪਦਾ ਪ੍ਰੋਡਕਟ ਚੇਂਜ ਕਰਤਾ। ਜਿਨ੍ਹਾਂ ਨੇ ਲਿਆ ਹੋਇਆ ਉਹ ਤਾਂ ਲੈ ਲਿਆ, ਪਰ ਜਿਹੜੇ ਨਵੇਂ ਜਿਹੜੇ ਲੈਣ ਵਾਲੇ ਉਹਨਾਂ
ਕੁਛ ਵੀ ਐਲਾਨ ਕਰ ਸਕਦੇ ਹਾਂ, ਅਸੀਂ ਰੇਟ ਵਧਾ ਤੇ ਜਾਂ ਚੀਜ਼ਾਂ ਅਸੀਂ ਕੱਢ ਦਿਆਂਗੇ ਜਾਂ ਕੁਛ ਨਾ ਕੁਛ ਅਸੀਂ ਡੈਫੀਨੇਸ਼ਨ ਚੇਂਜ ਕਰ ਦਿਆਂਗੇ ਜਿਹੜੀ ਕ੍ਰਿਟੀਕਲ ਇਲਨੈਸ ਦੀ ਹੈਗੀ ਆ। ਸੋ ਉਹਨਾਂ ਨੂੰ ਵੀ ਕੁਛ ਨਾ ਕੁਛ ਉਹਨਾਂ ਨੇ ਵੀ ਪੈਸੇ ਬਣਾਉਣੇ, ਇਸ ਕਰਕੇ ਵੀ ਕਲਾਇੰਟਸ ਨੂੰ ਵੀ ਫਾਇਦਾ ਹੋਵੇ, ਉਹਨਾਂ ਨੂੰ ਫਾਇਦਾ ਹੋਵੇ, ਜਸਟ ਟੂ ਬੈਲੈਂਸ ਇਟ। ਸੋ ਦੇयर ਮਾਈਟ ਬੀ ਬਿਗ ਚੇਂਜਸ ਕਮਿੰਗ। ਹਾਂਜੀ, ਸੋ ਜਦੋਂ ਤੁਹਾਡੀ ਇੱਕ ਲਾਈਨ ਹੈ ਵੀ ਸਹੀ ਸਮੇਂ 'ਤੇ ਸਹੀ ਫੈਸਲਾ ਲੈਣਾ ਚਾਹੀਦਾ। ਸੋ ਆਈ ਥਿੰਕ ਜਿਹੜਾ ਸਮਾਂ ਆ ਅਤੇ ਜਿਹੜਾ ਫੈਸਲਾ ਆ ਸੁਣ ਕੇ ਕਰਕੇ ਕਈ ਵਾਰੀ ਹੈ ਨਾ ਆਪਾਂ ਉੱਦਾਂ ਆਪਾਂ ਸੋਚੀਦਾ ਵੀ ਚੱਲ ਕੱਲ੍ਹ ਨੂੰ ਆਪਾਂ ਇੰਸ਼ੋਰੈਂਸ ਲਾ ਲਵਾਂਗੇ, ਕੱਲ੍ਹ ਨੂੰ ਆਹ ਚੀਜ਼ ਕਰ ਲਵਾਂਗੇ, ਵੀ ਕੀਪ ਪੁਟਿੰਗ ਇਟ ਆਫ। ਪਰ ਜਦੋਂ ਕੋਈ ਇਹੋ ਜਿਹੀ ਅਲਾਰਮਿੰਗ ਨਿਊਜ਼ ਆਉਂਦੀ ਆ ਜਿਹਦੇ ਵਿੱਚ ਸਟੈਟਸ ਵੀ ਹੈਗੇ, ਸਟੱਡੀਜ਼ ਵੀ ਕੀਤੇ ਜਾਂਦੇ ਆ, ਇੱਕ ਵੱਡੇ ਤੌਰ 'ਤੇ ਪੱਧਰ 'ਤੇ ਇਹ ਨਿਊਜ਼ ਦਿੱਤੀ ਗਈ ਆ ਕੱਲ੍ਹ, ਤੁਹਾਡੀ ਕੀ ਐਡਵਾਈਸ ਹੈ? ਓਬਵੀਅਸਲੀ ਤੁਸੀਂ ਕੋਈ ਪ੍ਰੈਸ਼ਰ ਸੇਲਸ ਨਹੀਂ ਕਰਦੇ, ਪਰ ਜਿਹੜੇ ਲੋਕ ਹੁਣ ਸੁਣ ਕੇ ਕਾਫੀ ਅਲਾਰਮ ਹੋ ਗਏ ਵੀ ਇੱਦਾਂ ਦੇ ਨੰਬਰਸ ਆਏ ਆ ਵੀ ਆਊਟ ਆਫ 2 ਪੀਪਲ 1 ਪਰਸਨ ਕੈਨ ਗੈਟ ਕੈਂਸਰ, ਇਹਦੇ ਨਾਲ ਤੁਹਾਡੀ ਕੀ ਰੈਕਮੈਂਡੇਸ਼ਨ ਹੈ? ਵਾਟ ਸ਼ੁੱਡ ਪੀਪਲ ਡੂ? ਮੇਰੀ ਰੈਕਮੈਂਡੇਸ਼ਨ ਤਾਂ ਇਹ ਵੀ ਜਿਹੜੇ ਹੈਲਥੀ ਲਾਈਫ ਸਟਾਈਲ 'ਚ ਨਹੀਂ ਹੈਗੇ, ਹਾਂਜੀ, ਪਹਿਲਾਂ ਤਾਂ ਦੇ ਗੈਟ ਇਨਟੂ ਹੈਲਥੀ ਲਾਈਫ ਸਟਾਈਲ। ਯਾ ਸਮੋਕਿੰਗ ਤੇ ਜਿਹੜੀਆਂ ਚੀਜ਼ਾਂ ਹੈਗੀਆਂ, ਜਿਹੜੇ ਆਮ ਨਾਟ ਅ ਡਾਕਟਰ ਟੂ ਐਡਵਾਈਸ, ਜਿਹੜੀਆਂ ਚੀਜ਼ਾਂ ਹੈਗੀਆਂ, ਸੋ ਜਸਟ ਗੈਟ ਇਨਟੂ ਦ ਹੈਲਥੀ ਲਾਈਫ ਸਟਾਈਲ। ਪਰ ਉਸ ਤੋਂ ਬਾਅਦ ਹੈ ਵੀ ਚਿੰਤਾ ਦੀ ਕੋਈ ਲੋੜ ਨਹੀਂ, ਜਸਟ ਇਹ ਚੀਜ਼ਾਂ ਉਦੋਂ ਹੀ ਮਿਲਦੀਆਂ ਜੇ ਤੁਸੀਂ ਹੈਲਥੀ ਹੋ। ਹਾਂਜੀ, ਦੈਟਸ ਵਨ ਥਿੰਗ, ਕਿਉਂਕਿ ਕ੍ਰਿਟੀਕਲ ਇਲਨੈਸ ਉਦੋਂ ਹੀ ਮਿਲਣੀ ਤੁਹਾਨੂੰ ਜੇ ਤੁਸੀਂ ਹੈਲਥੀ ਹੋ। ਪਰ ਕਈ ਕੰਪਨੀਜ਼ ਇੱਦਾਂ ਦੇ ਜੇ ਤੁਹਾਨੂੰ ਹੈਲਥ ਇਸ਼ੂਜ਼ ਹੈਗੇ ਵੀ ਨੇ, ਕਈ ਕੰਪਨੀਜ਼ ਇੱਦਾਂ ਦੀਆਂ ਹੈਗੀਆਂ ਨੇ ਤੁਹਾਨੂੰ ਉਹ ਹੈਲਥ ਇਸ਼ੂਜ਼ ਹੋਣ ਦੇ ਕਰਕੇ ਵੀ ਫਿਰ ਤੁਹਾਨੂੰ ਕ੍ਰਿਟੀਕਲ ਇਲਨੈਸ ਦੇ ਦਿੰਦੀਆਂ ਨੇ। ਉਹਦੇ 'ਚ ਇਹ ਕਹਿਣ ਦਾ ਭਾਵ ਹੈ ਕਈ ਬਿਮਾਰੀਆਂ ਕੱਢ ਦਿੰਦੀਆਂ ਨੇ, ਜਿਹੜੇ ਉਹਦੇ ਜਿਹੜੇ ਹੈਗੇ ਜੇ ਇਕੱਲਾ ਕੈਂਸਰ ਹੀ ਕਵਰ ਕਰਨਾ, ਉਹ ਇਕੱਲਾ ਕੈਂਸਰ ਹੀ ਕਵਰ ਕਰਨਾ। ਐਜ਼ ਲੌਂਗ ਐਜ਼ ਤੁਹਾਨੂੰ ਕੈਂਸਰ ਨਹੀਂ ਹੈਗਾ, ਯੂ ਐਲੀਜੀਬਲ। ਹਾਂਜੀ, ਜਿਹੜੀਆਂ ਬਾਕੀ ਪਾਲਿਸੀਜ਼ ਹੈਗੀਆਂ ਜਿਨ੍ਹਾਂ ਵਿੱਚ ਓਵਰਆਲ ਸਾਰਾ ਕੁਛ ਹੀ ਹੈ, ਯੂ ਗੈਟ ਫੁੱਲ ਪੈਕੇਜ, ਉਹ ਥੋੜ੍ਹਾ ਜਿਹਾ ਔਖਾ ਹੈ। ਇਸ ਕਰਕੇ ਪੈਨਿਕ ਦੀ ਲੋੜ ਨਹੀਂ। ਜਿਹੜੀ ਤੁਹਾਨੂੰ ਚੀਜ਼ ਚਾਹੀਦੀ ਐਡਵਾਈਜ਼ਰ ਨਾਲ ਮਿਲੋ, ਬਹਿ ਕੇ ਸਲਾਹ ਕਰਕੇ ਆਪਦੇ ਹਿਸਾਬ ਨਾਲ, ਜ਼ਰੂਰਤ ਦੇ ਹਿਸਾਬ ਨਾਲ ਚੀਜ਼ ਜਿਹੜੀ ਹੈਗੀ ਹੈ ਤੁਸੀਂ ਇਹਨੂੰ ਡਿਸਕਸ ਕਰੋ, ਕਿਉਂਕਿ ਡਿਫਰੈਂਟ ਪਲਾਨਸ ਨੇ, ਡਿਫਰੈਂਟ ਕੰਪਨੀਜ਼ ਆਫਰ ਕਰਦੀਆਂ ਨੇ। ਜਿਹੜਾ ਤੁਹਾਡੇ ਵਾਸਤੇ ਢੁਕਵਾਂ ਅਸੀਂ ਉਹੀ ਸੁਜੈਸਟ ਕਰਦੇ ਹਾਂ। ਸਾਡੀ ਟੀਮ ਨੂੰ ਤੁਸੀਂ ਅਪਾਇੰਟਮੈਂਟ ਲੈ ਮਿਲ ਸਕਦੇ ਹੋ। ਫਿਰ ਉਸ ਹਿਸਾਬ ਨਾਲ ਬਹਿ ਕੇ ਤੁਸੀਂ ਸੋਚ ਸਕਦੇ ਹੋ ਵਾਕਈ ਕ੍ਰਿਟੀਕਲ ਇਲਨੈਸ ਸਾਨੂੰ ਕਿੱਦਾਂ ਦੀ ਚਾਹੀਦੀ ਹੈ ਅਤੇ ਕਿੱਦਾਂ ਦੀ ਹੋਵੇ, ਅਤੇ ਤੁਹਾਡੇ ਜਿੱਦਾਂ ਉੱਦਾਂ ਹੀ ਆਪਾਂ ਟੇਲਰ ਮੇਡ ਪਲਾਨ ਕਰ ਸਕਦੇ ਹਾਂ। ਗ੍ਰੇਟ। ਆਪਾਂ ਸ਼ੁਰੂ ਤੋਂ ਪਹਿਲਾਂ ਆਪਾਂ ਥੋੜ੍ਹੇ ਜਿਹੇ ਨੰਬਰਸ ਡਿਸਕਸ ਕਰਦੇ ਸੀ ਵੀ ਕੈਂਸਰ ਜਦੋਂ ਤੁਸੀਂ ਅੱਗੇ ਕਿਹਾ ਹੈ ਵੀ ਇੱਕ ਤਰ੍ਹਾਂ ਦੀ ਨਹੀਂ ਹੁੰਦੀ, ਦੇयर ਇਜ਼ ਕੁਆਇਟ ਅ ਲੋਟ ਆਫ ਡਿਫਰੈਂਟ ਕੈਂਸਰਸ। ਲੇਡੀਜ਼ ਵਾਸਤੇ ਛੋਟੇ ਜਿਹੇ ਨੰਬਰ ਸੀ ਤੁਹਾਡੇ ਕੋਲ, ਉਹਨਾਂ ਬਾਰੇ ਥੋੜ੍ਹਾ ਜਿਹਾ ਦੱਸੋ ਵੀ ਕਿਹੜੇ ਕੈਂਸਰ ਜ਼ਿਆਦਾ ਆਰ ਕਾਮਨ ਐਂਡ ਦੈਟ ਯੂ ਮਾਈਟ ਸੀ ਐਜ਼ ਵੈਲ। ਹਾਂਜੀ, ਜਿਹੜੀ ਸਾਰਿਆਂ ਨਾਲੋਂ ਜ਼ਿਆਦਾ ਜਿਹੜਾ ਕੈਂਸਰ ਹੈਗਾ ਲੰਗਸ ਕੈਂਸਰ ਦਾ ਨੰਬਰ 1 ਜਿਹੜਾ ਕੈਨੇਡੀਅਨ 'ਚ ਹੋ ਰਿਹਾ ਜੀ, ਅਤੇ ਫਿਰ ਬ੍ਰੈਸਟ ਕੈਂਸਰ ਹੈ ਤੇ ਪ੍ਰੋਸਟੇਟ ਕੈਂਸਰ ਹੈ। ਸੋ ਦੀਜ਼ ਆਰ 3 ਜਿਹੜੇ ਹੈਗੇ ਨੇ ਮੇਨ ਜਿਹੜੇ ਕੈਂਸਰ ਇਹਨਾਂ ਕਰਕੇ ਹੋ ਰਹੇ ਨੇ। ਹੁਣ ਆਹ ਆਪਾਂ ਜੇ ਆਲੇ ਦੁਆਲੇ ਦੇਖਦੇ ਹਾਂ ਵੀ ਇਹ ਬਹੁਤ ਕਾਮਨ ਕਿਸੇ ਨੂੰ ਵੀ ਹੋ ਸਕਦਾ, ਪਰ ਜਿਹੜੀ ਸਾਰਿਆਂ ਨਾਲੋਂ ਵਧੀਆ ਗੱਲ ਹੈਗੀ ਆ ਵੀ ਮੈਂ ਇਹ ਵੀ ਡਰਾਉਣ ਦੇ ਨਾਲ ਆਲਵੇਜ਼ ਲੁੱਕ ਐਟ ਪੋਜ਼ੀਟਿਵ ਥਿੰਗ। ਪਰ ਆਪਾਂ ਇਹੋ ਜਿਹੇ ਵਿਕਸਿਤ ਮੁਲਕਾਂ 'ਚ ਰਹਿੰਦੇ ਹਾਂ ਕਿਉਂਕਿ ਆਪਾਂ ਡਾਇਗਨੋਸ ਤਾਂ ਹੋ ਜਾਂਦਾ, ਸਾਨੂੰ ਪਤਾ ਵੀ ਕੀ ਚੀਜ਼ਾਂ ਹੈਗੀਆਂ ਨੇ, ਪਰ ਉਸ ਤੋਂ ਜਿਹੜੇ 25% ਚਾਂਸ ਨੇ ਸਿਰਫ ਮੌਤ ਹੋਣ ਦੇ, ਲੋਕੀ ਉਹਦੇ ਬਾਅਦ ਬਚਾਅ ਹੋ ਜਾਂਦਾ। 80 to 90% ਪੀਪਲ ਕੈਨ ਸਰਵਾਈਵ ਆਰ ਕੈਂਸਰ। ਪਰ ਕੈਂਸਰ ਇੰਸ਼ੋਰੈਂਸ ਇਹ ਹੈ ਵੀ ਹੁਣ ਜਿਹੜੇ ਆਪਣੀ ਕ੍ਰਿਟੀਕਲ ਇਲਨੈਸ ਹੈ ਵੀ ਚਲੋ ਕੈਂਸਰ ਤਾਂ ਹੋ ਗਿਆ, ਪਰ ਆਪਾਂ ਨੂੰ ਪਤਾ ਸਰਵਾਈਵ ਹੋ ਜਾਣਾ। ਪਰ ਜਿਹੜਾ ਆਰਥਿਕ ਜਾਂ ਤੁਹਾਨੂੰ ਉਹ ਜਿਹੜੀਆਂ ਉਹ ਪ੍ਰੋਬਲਮਸ ਆਉਂਦੀਆਂ ਨੇ, ਇੱਕ ਤਾਂ ਤੁਹਾਨੂੰ ਫਾਈਨੈਂਸ਼ੀਅਲੀ ਪ੍ਰੋਬਲਮ ਆਉਣੀ ਹੈ, ਇੱਕ ਤੁਹਾਡੀ ਜਿਹੜਾ ਤੁਹਾਨੂੰ ਫਿਜ਼ੀਕਲੀ ਤਾਂ ਹੈਗੀ ਹੈ। ਹੁਣ ਤੁਸੀਂ 2 ਕੰਮ ਨਹੀਂ ਕਰ ਸਕਦੇ, ਨਾ ਤੁਸੀਂ ਪੈਸੇ ਕਮਾ ਸਕਦੇ, ਨਾ ਤੁਸੀਂ ਕੰਮ ਕਰ ਸਕਦੇ ਹੋ, ਅਤੇ ਨਾ ਹੀ ਤੁਹਾਨੂੰ ਇੱਕ ਜਿਹੜੀ ਬਿਮਾਰੀ, 2 ਚੀਜ਼ਾਂ ਤੋਂ ਮਾਰ ਪੈਣੀ ਇਕੱਠੀਆਂ। ਇਸ ਕਰਕੇ ਉਹ ਚੀਜ਼ਾਂ ਨੂੰ ਇਕੱਠੀਆਂ ਕਰਨ ਵਾਸਤੇ ਤੁਹਾਨੂੰ ਪਤਾ ਵੀ ਤੁਸੀਂ ਕ੍ਰਿਟੀਕਲ ਇਲਨੈਸ ਕਰਾਈ, ਐਟਲੀਸਟ ਤੁਹਾਡੇ ਕੋਲ ਮਨੀ ਤਾਂ ਹੈਗੀ, ਇੱਕ ਚਿੰਤਾ ਤਾਂ ਮੁੱਕ ਗਈ ਤੁਹਾਨੂੰ ਜੀ। ਹੁਣ ਤੁਸੀਂ ਫੋਕਸ ਹੋ ਗਿਆ ਤੁਹਾਡਾ ਠੀਕ ਹੋਣ 'ਤੇ। ਅੱਧਾ ਕੁ ਬੰਦਾ ਉੱਦਾਂ ਹੀ ਠੀਕ ਹੋ ਜਾਂਦਾ ਜਦੋਂ ਪੈਸੇ ਕੋਲੇ ਹੋਣ, ਉਹਨਾਂ ਨੂੰ ਪਤਾ ਵੀ ਸਾਨੂੰ ਬਿੱਲ ਬੱਤੀਆਂ ਦਾ ਕੋਈ ਚੱਕਰ ਨਹੀਂ ਹੈਗਾ। ਫਿਰ ਆਹ ਚੀਜ਼ਾਂ ਤੁਸੀਂ ਇੱਕ ਚੀਜ਼ 'ਤੇ ਫੋਕਸ ਕਰ ਸਕਦੇ ਹੋ, ਦੈਟਸ ਯੂਰ ਹੈਲਥ। ਹਾਂਜੀ, ਉਹ ਤੁਸੀਂ ਹੈਲਥ ਹੈ, ਨਾਲੇ ਉਹਨਾਂ ਨੂੰ ਤੁਹਾਨੂੰ ਪਤਾ ਤੁਸੀਂ ਦੁਨੀਆ 'ਚ ਕਿਤੇ ਵੀ ਜਾ ਸਕਦੇ ਹੋ, ਤੁਹਾਡੇ ਕੋਲ ਪੈਸੇ ਹੈਗੇ ਨੇ। ਜੇ ਤੁਹਾਡੇ ਕੋਲ ਪੈਸੇ ਤੁਸੀਂ ਦੁਨੀਆ 'ਚ ਜਿੱਥੇ ਵੀ ਇਲਾਜ ਵਧੀਆ ਹੁੰਦਾ, ਇਹ ਵੀ ਕੰਪਨੀਆਂ ਦੇ ਕਈ ਜਿਹੜੇ ਪ੍ਰੋਡਕਟਸ ਹੈਗੇ ਨੇ ਉਹ ਤੁਹਾਨੂੰ ਇਹ ਦੱਸ ਸਕਦੇ ਨੇ। ਜੇ ਕਿਸੇ ਨੂੰ ਕੈਂਸਰ ਹੋ ਗਿਆ, ਪ੍ਰੋਸਟੇਟ ਕੈਂਸਰ, ਉਹ ਦੱਸ ਸਕਦੇ ਦੁਨੀਆ 'ਚ ਸਾਰਿਆਂ ਨਾਲੋਂ ਵਧੀਆ ਡਾਕਟਰ ਕਿੱਥੇ ਹੈ ਇਸ ਚੀਜ਼ ਦੇ ਇਲਾਜ ਵਾਸਤੇ, ਆ ਲਓ ਪੈਸੇ, ਉੱਥੇ ਜਾਣਾ ਨਹੀਂ ਜਾਣਾ ਤੁਹਾਡੀ ਚੋਇਸ ਹੈ। ਬਟ ਦੇ ਡੂ ਆਲ ਦਾ ਡਾਇਗਨੋਸ ਫॉर ਯੂ ਐਂਡ ਇਹ ਕਈ ਕੰਪਨੀਆਂ ਦੇ ਫੀਚਰ ਹੁੰਦੇ ਨੇ, ਤੁਹਾਨੂੰ ਰੋਲ ਇਨ ਫ੍ਰੀ ਬੈਨੀਫਿਟਸ ਦਿੰਦੇ ਨੇ। ਸੋ ਇਟਸ ਨਾਟ ਓਨਲੀ ਵਨ। ਸੋ ਇਹ ਸਿਰਫ ਜਿਹੜੀ ਕ੍ਰਿਟੀਕਲ ਪਾਲਿਸੀ ਆ ਜਿਹੜੀ ਹੈਗੀ ਹੈ, ਸਿਰਫ ਇਹ ਨਹੀਂ ਵੀ ਤੁਹਾਡੇ ਜਿਹੜੇ ਆਮ ਬਿੱਲ ਬੱਤੀਆਂ ਉਹ 'ਤੇ ਤੁਹਾਨੂੰ ਸਪੋਰਟ ਮਿਲਦੀ ਹੈ, ਪਰ they actually go above and over beyond a step. Absolutely. ਉਹੀ ਹੈ ਵੀ ਉਹ ਤੁਹਾਨੂੰ ਉਹ ਚਾਹੁੰਦੇ, ਇਹ ਨਾਲ ਜਿਹੜੇ ਪੈਕੇਜ ਬੈਨੀਫਿਟ ਇੱਕ ਹੋਰ ਵੀ ਹੈ ਦ ਬੈਨੀਫਿਟ। ਜੇ ਪਰਿਵਾਰ ਦੇ ਇੱਕ ਮੈਂਬਰ ਨੇ ਪਾਲਿਸੀ ਲਈ ਹੋਈ ਹੈ ਅਤੇ
ਹੋਰ ਵੀ ਕਿਸੇ ਨੂੰ ਪਰਿਵਾਰ ਦੇ ਮੈਂਬਰ ਨੇ ਪਾਲਿਸੀ ਨਹੀਂ ਲਈ ਹੋਈ, ਉਹਨਾਂ ਨੂੰ ਕਿਸੇ ਨੂੰ ਇਹੋ ਜਿਹੀ ਬਿਮਾਰੀ ਹੋ ਜਾਂਦੀ ਹੈ, ਉਹਨਾਂ ਦੀ ਫਾਈਲ ਵੀ ਫ੍ਰੀ ਅਸੈਸ ਕਰਕੇ ਉਹ ਦੱਸ ਸਕਦੇ ਨੇ ਵੀ ਤੁਹਾਨੂੰ ਇਹ ਇਲਾਜ ਦਾ ਇਹ ਬਿਮਾਰੀ ਦਾ ਇਲਾਜ ਕਿੱਥੇ ਹੋ ਸਕਦਾ ਆ। ਉਹ ਫ੍ਰੀ ਸਰਵਿਸਿਜ਼ ਹੈ। ਪਰ ਜਿਹੜੀ ਦਾ ਹੈਗੀ ਬਿਮਾਰੀ ਉਹਨਾਂ ਨੂੰ ਪੈਸੇ ਦੇ ਦੇਣੇ ਨੇ। ਉਸ ਤੋਂ ਬਾਅਦ ਤੁਸੀਂ ਜਿਹੜਾ ਹੈਗਾ ਵੀ ਇਹ ਵੀ ਜਿਹੜੀ ਫ੍ਰੀ ਜਿਹੜੇ ਬੈਨੀਫਿਟਸ ਨੇ ਕੰਪਨੀ ਦੇ ਬਹੁਤ ਜ਼ਿਆਦਾ ਨੇ। ਅਤੇ ਇਸ ਕਰਕੇ ਵੀ ਤੁਸੀਂ ਰਸ਼ ਨਹੀਂ ਕਰਨਾ, ਸੋਚੋ ਜਿਹੜੀ ਚੀਜ਼ ਚਾਹੀਦੀ ਆ, ਦੈਨ ਯੂ ਟੇਕ ਇਟ ਸਟੈਪ ਬਾਏ ਸਟੈਪ। ਰਾਈਟ। ਸੋ ਥੋੜ੍ਹਾ ਜਿਹਾ ਕੱਲ੍ਹ ਦੀ ਨਿਊਜ਼ ਸੁਣ ਕੇ ਥੋੜ੍ਹੇ ਜਿਹੇ ਲੋਕ ਤੁਸੀਂ ਦੱਸ ਸੀ ਵੀ ਥੋੜ੍ਹੇ ਜਿਹੇ ਪੈਨਿਕ ਮੋਡ ਦੇ ਵਿੱਚ ਹੈਗੇ ਆ, ਬਿਕਾਜ਼ ਆਬਵੀਅਸਲੀ ਇਹ ਨੰਬਰਸ ਬਹੁਤ ਅਲਾਰਮਿੰਗ ਆ। ਸੋ ਬੇਸਿਕਲੀ ਦਿਸ ਇਜ਼ ਸਮਥਿੰਗ ਦੈਟ ਦੇ ਡੈਫੀਨਿਟਲੀ ਸ਼ੁੱਡ ਲੁੱਕ ਇਨਟੂ ਨਾਓ। ਆਪਾਂ ਕਹਿੰਦੇ ਆ ਵੀ ਡੈਫੀਨਿਟਲੀ ਕਈ ਵਾਰੀ ਆਪ ਨੂੰ ਸੋਚਣਾ ਚਾਹੀਦਾ ਆ, ਰਸ਼ ਨਾ ਕਰੋ, ਬਟ ਥੋੜ੍ਹਾ ਜਿਹਾ ਰਸ਼ ਤਾਂ ਹੈਗਾ ਆ ਫॉर ਬਟ ਨਾਓ ਸਪੈਸ਼ਲੀ ਫॉर ਜਿਹੜੇ ਹੁਣ ਦੀ ਸਿਚੁਏਸ਼ਨ ਹੈ, ਜਿਨ੍ਹਾਂ ਨੇ ਹੁਣ ਸੋਚ ਰਹੇ ਕ੍ਰਿਟੀਕਲ ਬਾਰੇ, ਤਾਂ ਹੁਣ ਉਹ ਸਟੈਪ ਹੁਣ ਉਹ ਸੋਚ ਰਹੇ ਡੂ ਲਿਸਟ ਜਿਹੜੀ ਚੀਜ਼ ਥੱਲੇ ਜਾਈ ਜਾਂਦੀ, ਕਹਿੰਦੇ ਕੱਲ੍ਹ ਨੂੰ ਕੰਮ ਕਰਨਾ ਹੁੰਦਾ ਨਹੀਂ ਸੀਗਾ, ਉਹ ਨੇੜੇ ਪਹੁੰਚੀ ਜਾਂਦਾ ਕੰਮ। ਹੁਣ ਇਹ ਜਸਟ ਉਹਨੂੰ ਹਾਈਲਾਈਟ ਕਰ ਲਓ, ਰੈਡ ਸਰਕਲ 'ਚ ਇਹ ਕੰਮ ਅੱਜ ਕਰਨਾ ਹੀ ਕਰਨਾ। ਸੋ ਮੇਕ ਸ਼ੋਰ ਸਿਟ ਡਾਊਨ ਐਂਡ go through ਕਿ ਤੁਸੀਂ ਆਪਦੀ ਕ੍ਰਿਟੀਕਲ। ਮੈਂ ਹੁਣ ਜਦੋਂ ਦੀ ਕੱਲ੍ਹ ਦੀ ਨਿਊਜ਼ ਆਈ ਹੈ, ਸੋ ਵੀ ਬੀਨ ਬੰਬਾਰਡਡ ਬਾਈ ਫੋਨ ਕਾਲਸ। ਆਈ ਕੈਨ ਇਮੈਜਿਨ, ਕਾਫੀ ਤੁਸੀਂ ਬਿਜ਼ੀ ਹੋ ਗਏ ਹੋਣੇ ਕੱਲ੍ਹ ਦੇ। ਅਸੀਂ ਕ੍ਰਿਟੀਕਲ ਇਲਨੈਸ ਲੈਣੀ, ਤੇ ਮੈਂ ਕਿਹਾ ਹਮੇਸ਼ਾ ਚਲੋ ਗੱਲ ਤਾਂ ਆਪਾਂ ਕਰਦੇ ਹੀ ਰਹਿੰਦੇ ਇਸ ਚੀਜ਼ ਬਾਰੇ, ਅਤੇ ਫਿਰ ਮੈਂ ਕਿਹਾ ਵੀ ਇਸ ਚੀਜ਼ ਬਾਰੇ ਹੁਣ ਪੈਨਿਕ ਦੀ ਲੋੜ ਨਹੀਂ, ਤੁਸੀਂ ਆਰਾਮ ਨਾਲ, ਕਿਉਂਕਿ ਇਹ ਚੀਜ਼ਾਂ ਪਰ ਹਾਂ ਪੈਨਿਕ ਦੇ ਨਾਲ ਕਿਸੇ ਟਾਈਮ ਵੀ ਇਹ ਚੇਂਜ ਹੋ ਸਕਦੀਆਂ, ਪਾਲਿਸੀ ਦੀ ਜਿਹੜੀ ਕਿਸ਼ਤ ਵੱਧ ਸਕਦੀ ਹੈ, ਡੈਫੀਨੇਸ਼ਨ ਚੇਂਜ ਹੋ ਸਕਦੀ ਹੈ। ਉਸ ਕਰਕੇ ਜਿੱਦਾਂ ਦੇ ਪਲਾਨ ਹੈਗੇ ਤੁਸੀਂ ਹੈਰਾਨ ਹੋਵੋਗੇ। ਸਾਊਥ ਅਫਰੀਕਾ ਤੋਂ ਸ਼ੁਰੂ ਹੋਈ ਸੀ ਇੱਕ ਕ੍ਰਿਟੀਕਲ ਜਿਹੜੀ ਇੰਸ਼ੋਰੈਂਸ ਹੈਗੀ ਆ, ਉੱਥੇ ਬੰਦ ਹੋ ਗਈ, ਪਰਮਾਨੈਂਟ ਪਾਲਿਸੀਜ਼ ਸੈਲ ਨਹੀਂ ਕਰਦੇ ਹੁਣ। ਵਾਓ। ਦੇयर इज अ ਰੀਜ਼ਨ, ਬਿਕਾਜ਼ ਇਟਸ ਹੁਣ ਜਿਹੜੀ ਕਾਸਟ ਹੈ ਇੰਨੀ ਵੱਧ ਗਈ, ਕਲੇਮਸ ਇੰਨੇ ਆ ਰਹੇ ਨੇ, ਉਹਨਾਂ ਨੇ ਕਿਹਾ ਜਿਹੜੀ ਪਰਮਾਨੈਂਟ ਪਾਲਿਸੀਜ਼ ਅਸੀਂ ਵੇਚਣੀਆਂ ਨਹੀਂ, ਜਿਹੜੇ ਪੈਸੇ ਵਾਪਸ ਆ ਰਹੇ ਆ, ਸਿਰਫ ਕੈਨੇਡਾ 'ਚ ਹੀ ਅਵੇਲੇਬਲ ਹੈਗੀਆਂ ਅਤੇ ਨਾਰਥ ਅਮਰੀਕਾ। ਸੋ ਇੱਦਾਂ ਦੀਆਂ ਪਾਲਿਸੀਜ਼ ਵੀ ਹੈਗੀਆਂ। ਬੇਸਿਕਲੀ ਹੁਣ ਜੇ ਤੁਸੀਂ $1,00,000 ਦੀ ਇੰਸ਼ੋਰੈਂਸ ਕਰਾਈ ਹੈ, ਲੱਖ ਪਿੱਛੇ ਜੇ $25,000 ਤੁਸੀਂ ਪੇ ਕਰਤਾ 20 ਸਾਲਾਂ 'ਚ ਐਗਜ਼ਾਮਪਲ, ਅਤੇ ਉਸ ਤੋਂ ਬਾਅਦ ਪੈਸਾ ਕੋਈ ਨਹੀਂ ਦੇਣਾ, $1,00,000 ਦੀ ਕਵਰੇਜ ਸਾਰੀ ਉਮਰ ਦੀ ਹੈ। ਜੇ ਤੁਸੀਂ ਨਹੀਂ ਚਾਹੁੰਦੇ 20 ਸਾਲਾਂ ਬਾਅਦ ਪਾਲਿਸੀ ਰੱਖਣੀ, ਜਿਹੜਾ ਤੁਸੀਂ 25,000 ਦਿੱਤਾ ਉਹ ਵਾਪਸ ਲੈ ਸਕਦੇ। ਰਾਈਟ। ਸੋ ਇਦਾਂ ਵਧੀਆ ਹਜੇ ਆਪ ਨੂੰ ਫਾਇਦਾ ਹੈਗਾ ਆ, ਪਰ ਕੱਲ੍ਹ ਦਾ ਕੋਈ ਪਤਾ ਨਹੀਂ। ਐਬਸੋਲੂਟਲੀ ਆਹ ਚੀਜ਼ਾਂ ਇਟ ਮਾਈਟ ਡਿਸਅਪੀਅਰ, ਬਈ ਹੁਣ ਆਪਾਂ ਕਹਿਣਾ ਆਪਾਂ ਸਿੰਪਲ ਬਹੁਤ ਵਧੀਆ ਲੱਗਦੀਆਂ ਵੀ ਯਾਰ ਮੈਨੂੰ ਨੁਕਸਾਨ ਤਾਂ ਕੋਈ ਨਹੀਂ, ਬੇਸਿਕਲੀ ਫ੍ਰੀ ਇੰਸ਼ੋਰੈਂਸ ਹੋ ਗਈ ਸੀ ਮੈਨੂੰ 20 ਸਾਲ ਪਹਿਲੇ, ਪਰ ਦੇ ਮਾਈਟ ਡਿਸਅਪੀਅਰ। ਇਸ ਕਰਕੇ ਵੀ ਜਸਟ ਟਾਕ ਟੂ ਐਡਵਾਈਜ਼ਰ, ਸਾਡੀ ਟੀਮ ਨੂੰ ਫੋਨ ਕਰ ਸਕਦੇ ਹੋ ਤੁਸੀਂ, ਨੰਬਰ ਸਾਡੇ ਸਕਰੀਨ 'ਤੇ ਆ ਹੀ ਰਹੇ ਜੀ। ਹਾਂਜੀ, ਟਾਈਮ ਆ ਗਿਆ ਇੱਕ ਛੋਟੀ ਜਿਹੀ ਬ੍ਰੇਕ ਲਈ। ਸੋ ਇੱਦਾਂ ਹੀ ਸਾਨੂੰ ਜੁੜੇ ਰਹੋ ਤੇ ਅਸੀਂ ਆਉਂਦੇ ਹਾਂ ਛੋਟੀ ਜਿਹੀ ਬ੍ਰੇਕ ਤੋਂ ਵਾਪਸ। ਤੁਹਾਡਾ ਟਾਈਮ, ਸਾਡਾ ਟਾਈਮ, ਆਵਰ ਟਾਈਮ। ਤੁਹਾਡਾ ਫਿਰ ਤੋਂ ਸਵਾਗਤ ਹੈ ਆਰ ਟਾਈਮ ਪ੍ਰੋਗਰਾਮ ਵਿੱਚ। ਬ੍ਰੇਕ ਤੋਂ ਪਹਿਲਾਂ ਥਿੰਨ ਸਾਹਿਬ ਆਪਾਂ ਕ੍ਰਿਟੀਕਲ ਇਲਨੈਸ ਇੰਸ਼ੋਰੈਂਸ ਪਾਲਿਸੀਜ਼ ਬਾਰੇ ਗੱਲ ਕਰਦੇ ਸੀਗੇ। ਸੋ ਇਹ ਕਾਫੀ ਵਾਈਡ ਰੇਂਜ ਹੈ, ਇਹਦੇ ਵਿੱਚ ਕੋਈ ਇਹੋ ਨਹੀਂ ਵੀ ਸਿਰਫ ਤੁਹਾਡੇ ਆਪਾਂ ਗੱਲ ਕਰਦੇ ਸੀਗੇ ਕਿ ਰੈਗੂਲਰ ਬਿੱਲ ਬੱਤੀਆਂ ਕਵਰ ਹੁੰਦੀਆਂ, ਦੇਰ ਇਜ਼ ਬਿਗਰ ਪੈਕੇਜਸ ਯੂ ਕੈਨ ਗੈਟ ਐਜ਼ ਵੈਲ, ਇਟਸ ਵੈਰੀ ਬਰੋਡ। ਸੋ ਥੋੜ੍ਹਾ ਜਿਹਾ ਉਹਦੇ ਬਾਰੇ ਦੱਸੋ। ਹਾਂਜੀ, ਹਰੇਕ ਦੀ ਸਿਚੁਏਸ਼ਨ ਡਿਫਰੈਂਟ ਹੁੰਦੀ ਹੈ, ਉੱਦਾਂ ਦਾ ਹੀ ਪਲਾਨ ਹੈ ਡਿਫਰੈਂਟ। ਇਸ ਕਰਕੇ ਡਿਫਰੈਂਟ ਕੰਪਨੀਜ਼ ਹੈਗੀਆਂ ਨੇ, ਕਿਉਂਕਿ ਵੀ ਗੈਟ ਐਕਸੈਸ ਟੂ ਆਲ ਦੋਜ਼। ਫਿਰ ਸਾਨੂੰ ਫਿਰ ਵੀ ਕਿਹੜੀ ਚੀਜ਼ ਕਲਾਇੰਟ ਵਾਸਤੇ ਵਧੀਆ ਹੋ ਸਕਦੀ ਹੈ। ਸੋ ਵੀ ਵਾਕ ਓਵਰ, ਵੀ ਗੋ ਓਵਰ। ਹੁਣ ਆਪਾਂ ਜੇ ਐਗਜ਼ਾਮਪਲ ਸੈਲਫ ਇੰਪਲੋਇਡ ਦੀ ਗੱਲ ਕਰਦੇ ਹਾਂ, ਸੈਲਫ ਇੰਪਲੋਇਡ ਹੈ ਜਿਹੜਾ ਆਪਣੇ ਕੈਨੇਡਾ 'ਚ ਜਿੰਨੇ ਆਪਾਂ ਦੇਖੇ ਕਿੰਨੇ ਬਿਜ਼ਨਸ ਨੇ ਸੈਲਫ ਇੰਪਲੋਇਡ ਓਨ ਕਰਦੇ ਨੇ, ਉਹ ਉਹਨਾਂ ਜਿਹੜੀ ਕੰਪਨੀ ਹੈ ਕੰਪਨੀ ਉਹਨਾਂ ਦਾ ਪ੍ਰੀਮੀਅਮ ਪੇ ਕਰ ਸਕਦੀ ਹੈ ਕ੍ਰਿਟੀਕਲ ਇਲਨੈਸ ਵਾਸਤੇ ਵੀ। ਓਕੇ, ਸੋ ਜਸਟ ਬੇਸਿਕਲੀ ਉਹਨਾਂ ਵਾਸਤੇ ਵਿਨ-ਵਿਨ ਸਿਚੁਏਸ਼ਨ ਹੈ। ਜੇ ਆਪਾਂ ਆਪਦੇ ਆਫਟਰ ਟੈਕਸ ਮਨੀ ਨਾਲ ਪ੍ਰੀਮੀਅਮ ਪੇ ਕਰਦੇ ਹਾਂ, ਜੇ ਆਪਾਂ ਕਾਰਪੋਰੇਟ ਡਾਲਰ ਯੂਜ਼ ਕਰ ਸਕਦੇ ਹਾਂ। ਇਸ ਕਰਕੇ ਇੱਕ ਤਾਂ ਉਹਨਾਂ ਨੂੰ ਜਿੰਨੇ ਵੀ ਸੈਲਫ ਇੰਪਲੋਇਡ ਨੇ ਦੇ ਕੈਨ ਫੰਡ ਦੇਅਰ ਕ੍ਰਿਟੀਕਲ ਇਲਨੈਸ ਵਿਦ ਦੇਅਰ ਕਾਰਪੋਰੇਟ ਡਾਲਰਸ। ਪਰ ਇਹ ਹੈ ਵੀ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਰਿਟਾਇਰ ਹੋਣਾ, ਦੇ ਹੈਵ ਟੂ ਲੀਵ ਦ ਕੰਪਨੀ ਔਰ ਇਫ ਦੇ ਸੈਲ ਦ ਕੰਪਨੀ, ਜਿਹੜਾ ਪ੍ਰੀਮੀਅਮ ਦਿੱਤਾ ਕੈਸ਼ ਜਿਹੜਾ ਉਹਨਾਂ ਦਾ ਆਪ ਦਾ ਹੀ ਹੈਗਾ ਜਿੰਨੇ ਪਾਲਿਸੀ ਲਈ ਹੋਈ ਹੈ। So basically you funneling out the cash from the corporation, and plus you still have the coverage, and plus you get the cash. So ਇਹ ਤਾਂ ਜਿੰਨੇ ਵੀ ਸੈਲਫ ਇੰਪਲੋਇਡ ਹੈਗੇ ਨੇ ਉਹਨਾਂ ਵਾਸਤੇ ਬਹੁਤ ਹੀ ਵਧੀਆ ਫੀਚਰ ਵਿਨ-ਵਿਨ ਸਿਚੁਏਸ਼ਨ ਹੈਗੀ ਹੈ। ਹੁਣ ਜਿਹੜੇ ਆਮ ਜਿਹੜੇ ਨੇ ਜਿਹਨਾਂ ਦਾ ਟੈਕਸ ਡਾਲਰ ਦੇਣਾ ਪੇ ਕਰਨਾ, ਉਹਨਾਂ ਕੋਲੇ ਆਪਸ਼ਨਸ ਹੈਗੀਆਂ ਨੇ। ਦੇ ਕੈਨ ਹੈਵ ਅ ਟਰਮ, ਇੱਕ ਟਾਈਮ ਵਾਸਤੇ ਹੀ ਕ੍ਰਿਟੀਕਲ ਇਲਨੈਸ ਹੈਗੀ ਹੈ। ਇਕੱਲੇ 10 ਸਾਲ ਵਾਸਤੇ ਲੈ ਸਕਦੇ ਨੇ, 20 ਸਾਲ ਵਾਸਤੇ,
up to age 65, up to age 75 or up to age 100. ਹੁਣ ਸਾਰੀਆਂ ਇਹਨਾਂ 'ਚ ਆਪਸ਼ਨਸ ਹੈਗੀਆਂ ਨੇ ਵੀ ਕੋਈ ਵੀ ਆਪਸ਼ਨ ਪਿਕ ਕਰ ਸਕਦੇ ਜੇਬ ਦੇ ਹਿਸਾਬ ਨਾਲ ਸਾਨੂੰ ਪਤਾ ਐਟਲੀਸਟ ਵੀ ਕਾਸਟ ਸਮਥਿੰਗ ਰੈਦਰ ਦੈਨ ਵੀਰ ਨਾਟ ਵੀ ਆਪਾਂ ਵੇਟ ਕਰੀ ਜਾਈਏ ਵੀ ਕੋਈ ਗੱਲ ਨਹੀਂ ਪਰ ਇਹ ਵੀ ਆਪਾਂ ਮਹਿੰਗੀ ਕਰਕੇ ਸੋਚੀ ਜਾਈਏ ਵੀ ਹੁਣ ਇਹ ਵੀ ਮਹਿੰਗੀ ਦੇ ਕਰਕੇ ਯੂ ਨੋ ਸੋ ਇਟਸ ਸਮਟਾਈਮ ਆਈ ਥਿੰਕ ਇਟਸ ਪਰ ਤੁਸੀਂ ਥੋੜੀ ਲੈ ਲਓ ਕਵਰੇਜ ਯੂ ਨੋ ਜਸਟ ਐਟਲੀਸਟ ਯੂ ਹੈਵ ਅ ਕਵਰੇਜ ਹੁਣ ਇੱਕ ਤਾਂ ਇਹ ਹੋ ਗਿਆ ਵੀ ਇੱਕ ਟਰਮ ਹੈ ਉਸ ਤੋਂ ਬਾਅਦ ਤੁਸੀਂ ਟਰਮ ਦੇ ਨਾਲ ਤੁਸੀਂ ਇਹ ਵੀ ਆਪਸ਼ਨ ਪਾ ਸਕਦੇ ਹੋ ਤੁਸੀਂ ਵੀ ਜੇ ਮੈਂ ਪੈਸੇ ਵਾਪਸ ਲੈਣੇ ਨੇ ਹੁਣ ਮੈਂ ਜੇ 20 ਸਾਲਾਂ ਬਾਅਦ ਪੈਸੇ ਵਾਪਸ ਲੈਣੇ ਆ 15 ਸਾਲਾਂ ਬਾਅਦ ਪੈਸੇ ਵਾਪਸ ਲੈਣੇ ਮੈਂ ਨਹੀਂ ਰੱਖਣੀ ਕਵਰੇਜ ਪਰ ਜਿੰਨੇ ਪੈਸੇ ਮੈਂ ਦਿੱਤੇ ਨੇ 100% ਮੈਂ ਆਪਦੀ ਮਨੀ ਵਾਪਸ ਲੈ ਸਕਦਾ ਆਈ ਥਿੰਕ ਇਹ ਸਭ ਤੋਂ ਵੱਡੀ ਫਹਿਮੀ ਹੁੰਦੀ ਕਿ ਕਈ ਵਾਰੀ ਜਦੋਂ ਆਪਾਂ ਇੰਸ਼ੋਰੈਂਸ ਨੂੰ ਪੈਸੇ ਦਿੰਦੇ ਕਹਿੰਦੇ ਵੀ ਉਹ ਕਿਹੜੇ ਮੁੜ ਕੇ ਵਾਪਸ ਮਿਲਣੇ ਆਪਾਂ ਉੱਦਾਂ ਹੀ ਉਹਨਾਂ ਦਾ ਯੂ ਨੋ ਵੇਜਸ ਪੇ ਕਰੀ ਜਾਂਦੇ ਬਿਨਾਂ ਮਤਲਬ ਤੋਂ ਸੋ ਟੂ ਬੀ ਏਬਲ ਟੂ ਗੈਟ ਇਟ ਬੈਕ ਆਈ ਥਿੰਕ ਇਜ਼ ਅ ਬਿਗ ਥਿੰਗ ਸੋ ਆਪਾਂ ਹਮੇਸ਼ਾ ਆਪਦੇ ਬਾਰੇ ਸੋਚਦੇ ਹਾਂ ਵੀ ਲੁੱਕ ਐਟ ਦ ਐਗਜ਼ਾਮਪਲ ਜੇ ਆਪਾਂ ਦੇਖਦੇ ਹਾਂ ਜੇ ਕਿਸੇ ਨੇ $1,00,000 ਦਾ ਇੰਸ਼ੋਰੈਂਸ ਕਰਾਈ ਹੈ ਤੇ $100 ਪੇ ਕਰਦਾ ਹਾਂਜੀ ਹੁਣ ਕਿੱਥੇ $100 ਮੈਂ ਪੇ ਕਰਦਾ ਮੈਨੂੰ ਕਲੇਮ ਕਦੋਂ ਵੀ ਆ ਸਕਦਾ ਮੈਨੂੰ $1,00,000 ਮਿਲਣਾ ਸੋ ਲਿਖ ਦ ਨੰਬਰਸ ਜੇ ਆਪਾਂ ਇਨਵੈਸਟਮੈਂਟਸ ਵਾਈਜ਼ ਹੀ ਸੋਚਦੇ ਹਾਂ ਵੀ ਚਲੋ ਆਪਾਂ ਆਪਦੇ ਬਾਰੇ ਸੋਚੋ ਵੀ ਇਹ ਆਪਾਂ ਚੀਜ਼ ਲੈਣੇ ਸਾਨੂੰ ਪਤਾ ਵੀ ਆਪਾਂ ਤਾਂ ਕਹਿੰਦੇ ਕੁਛ ਨਾ ਹੋਵੇ ਪਰ $100 ਦੇ ਕੇ ਸਾਨੂੰ $1,00,000 ਦੀ ਕਵਰੇਜ ਆ ਚਲੋ ਮੈਂ 100 ਨੰਬਰ ਦਾ ਐਗਜ਼ਾਮਪਲ ਯੂਜ਼ ਕਰਦਾ $100 ਇਟ ਕੁਡ ਬੀ ਲੋਅਰ ਫॉर ਸਮ ਪੀਪਲ ਡਿਪੈਂਡਿੰਗ ਅਪਨ देयर ਏਜ ਤੇ ਪਰ ਹੁਣ ਜੇ ਕੁਛ ਨਹੀਂ ਹੁੰਦਾ ਤੇ ਮੈਂ ਜਿੰਨੇ ਪੈਸੇ ਦਿੱਤੇ ਵਾਪਸ ਲੈ ਸਕਦਾ ਇਹ ਤੋਂ ਹੋਰ ਵਿਨ ਸਿਚੁਏਸ਼ਨ ਕੀ ਹੋ ਸਕਦੀ ਹੈ ਸੋ ਥੀਸ ਆਰ ਦ ਪੈਕੇजेस ਆਰ ਅਵੇਲੇਬਲ ਪਰ ਇਹ ਹੈ ਵੀ ਹਰੇਕ ਦੀ ਸਿਚੁਏਸ਼ਨ ਦੇ ਹਿਸਾਬ ਨਾਲ ਹਰੇਕ ਕੰਪਨੀ ਦੇ ਹਿਸਾਬ ਨਾਲ ਕੀ ਬਿਮਾਰੀਆਂ ਕਵਰ ਕਰਦੀ ਹੈ ਹੁਣ ਜਿੱਦਾਂ ਮੈਂ ਕਿਹਾ ਸੀ ਪਹਿਲਾਂ ਵੀ ਆਪਾਂ ਡਿਸਕਸ ਕਰ ਰਹੇ ਸੀ ਇਹ ਤਾਂ ਹੈ ਜੇ ਫੁੱਲ ਪਲਾਨ ਲੈਣਾ 29 ਇਲਨੈਸਿਸ ਲੈਣੀਆਂ ਉਹਦੇ 'ਚ ਕਈ ਵਾਇਰਸਿਸ ਵੀ ਆਉਂਦੇ ਨੇ ਉਹਦੇ ਵਿੱਚ ਉਹ ਵੀ ਕਵਰ ਨੇ ਸਭ ਤੋਂ ਕਾਮਨ ਕੀ ਇਲਨੈਸਿਸ ਜਾਂ ਜਿਹੜੀ ਇਹ ਪੈਕੇਜ ਦੇ ਨਾਲ ਕਵਰ ਹੁੰਦੀਆਂ ਮੇਨ ਤਾਂ ਜਿਹੜੀ ਹੈਗੇ ਕੋਈ ਵੀ ਕਲੇਮ ਆਊਗਾ ਲੰਗਸ ਕੈਂਸਰ ਇਜ਼ ਨੰਬਰ 1 ਜਿਹਦਾ ਹੁਣ ਚੱਲ ਹੀ ਰਿਹਾ ਪਰ ਜਿਹੜੇ ਕੈਂਸਰ ਕਰਕੇ ਸਾਰਾ ਜ਼ਿਆਦਾ ਕਲੇਮ ਆ ਰਹੇ ਬੇਸਿਕਲੀ ਇਫ ਯੂ ਪੁੱਟ ਆਲ ਦ ਕੈਂਸਰ ਟੁਗੇਦਰ ਦ ਕੈਂਸਰ ਸਟੈਂਡ ਨੰਬਰ 1 ਫਿਰ ਹਾਰਟ ਦੇ ਆ ਰਹੇ ਨੇ ਪਰ ਹੁਣ ਉਦੋਂ ਬਾਅਦ ਜੇ ਐਨੀਥਿੰਗ ਹੈਪਨਸ ਪਰ ਉਹਦੇ 'ਚ ਇਹ ਵੀ ਹੈਗਾ ਵੀ ਯੂ ਹੈਵ ਟੂ ਬੀ ਸਰਵਾਈਵਲ ਤੁਸੀਂ ਸਰਵਾਈਵ ਕਰਨੇ ਚਾਹੀਦੇ ਕਈਆਂ ਦਾ ਵੇਟਿੰਗ ਪੀਰੀਅਡ 30 ਡੇਜ਼ ਹੈ ਕਈਆਂ ਦਾ 60 ਜਾਂ 90 ਹੈ ਪਰ ਉਹਦੇ ਸਰਵਾਈਵ ਕਰਨੇ ਚਾਹੀਦੇ ਤੁਸੀਂ ਪਰ ਆਪਾਂ ਉਹ ਵੀ ਆਪਸ਼ਨ ਪਾਲਿਸੀ ਦੇ ਵਿੱਚ ਪਾ ਸਕਦੇ ਹਾਂ ਵੀ ਜਿਸ ਇਨ ਕੇਸ ਐਨੀਥਿੰਗ ਹੈਪਨਸ ਟੂ ਦ ਪਰਸਨ ਉਹ ਜਿੰਨਾ ਵੀ ਅਸੀਂ ਪ੍ਰੀਮੀਅਮ ਦਿੱਤਾ ਐਜ਼ ਅ ਡੈਥ ਬੈਨੀਫਿਟ ਫੈਮਿਲੀ ਨੂੰ ਦੁਬਾਰਾ ਵਾਪਸ ਆ ਜਾਏ ਸੋ ਬੇਸਿਕਲੀ ਇਟਸ ਵੀ ਆਰ ਨਾਟ ਲੂਜ਼ਿੰਗ ਇਵਨ ਅ ਸਿੰਗਲ ਡਾਲਰ ਅਸੀਂ ਆਪਦਾ ਇੱਕ ਪੈਨੀ ਵੀ ਨੁਕਸਾਨ 'ਚ ਨਹੀਂ ਹੋ ਰਹੇ ਸਾਰਾ ਸਾਡਾ ਫਾਇਦਾ ਹੀ ਫਾਇਦਾ ਹੈ ਪਰ ਨਾਲੇ ਸਾਨੂੰ ਕਵਰੇਜ ਹੈਗੀ ਸੋ ਇੱਦਾਂ ਦੇ ਪਲਾਨਸ ਵੀ ਹੈਗੇ ਨੇ ਸੋ ਵੀ ਸਿਟ ਡਾਊਨ ਐਂਡ ਦੈਨ ਗੋ ਓਵਰ ਐਵਰੀਥਿੰਗ ਕਿਉਂਕਿ ਹਰੇਕ ਕੰਪਨੀ ਕੋਲੇ ਕੋਈ ਨਾ ਕੋਈ ਜਿੱਦਾਂ ਆਪਾਂ ਬੈਨੀਫਿਟਸ ਦੀ ਗੱਲ ਕਰ ਰਹੇ ਸੀਗੇ ਹੁਣ ਜੇ ਅਰਲੀ ਡਾਇਗਨੋਸ ਦੀ ਵੀ ਬੈਨੀਫਿਟ ਹੈਗੀ ਜੇ ਐਗਜ਼ਾਮਪਲ ਹੈ ਮੈਂ ਕਿ ਉੱਦਾਂ ਹੀ ਡਾਕਟਰ ਸਾਹਿਬ ਕੋਲ ਗਿਆ ਮਿਲਣ ਨੂੰ ਮੈਂ ਕਿਹਾ ਮੇਰਾ ਕੰਨ ਦੁਖਦਾ ਉਹਨਾਂ ਨੇ ਟੈਸਟ ਕੀਤਾ ਉਹ ਕਹਿੰਦੇ ਵੀ ਤੇਰਾ ਤਾਂ ਟਿਊਮਰ ਹੈ ਐਨੀਥਿੰਗ ਯੂ ਨੋ ਸੋ ਅਰਲੀ ਡਾਇਗਨੋਸ ਹੋ ਗਿਆ ਉਸ ਸਿਚੁਏਸ਼ਨ ਦਾ ਆਮ ਸਟਿਲ ਹੈਲਥੀ ਆਈ ਐਮ ਡੂਇੰਗ ਮਾਈ ਲਾਈਫਸਟਾਈਲ ਪਰ ਅਰਲੀ ਡਾਇਗਨੋਸ ਉਹਨਾਂ ਨੇ ਕਹਿਣਾ ਤੁਸੀਂ ਮਹੀਨਾ ਆਫ ਲੈ ਲਓ ਆ ਲਓ ਤੁਹਾਡੇ ਅਪ ਟੂ 50% ਜਾਂ ਅਪ ਟੂ 25% ਜਿੰਨੇ ਤੁਸੀਂ ਕਵਰੇਜ ਕਰਾਈ ਹੋਈ ਹੈ ਤੁਸੀਂ ਟੇਕ ਅ ਮੰਥ ਆਫ ਆਪਦਾ ਇਲਾਜ ਕਰਾਓ ਸੋ ਇੱਦਾਂ ਦੇ ਬੈਨੀਫਿਟਸ ਵੀ ਹੈਗੇ ਨੇ ਤੁਸੀਂ ਇਹ ਨਹੀਂ ਵੀ ਪੂਰੀ ਵੱਡੀ ਬਿਮਾਰੀ ਹੋਊਗੀ ਤੁਸੀਂ ਬੈੱਡ 'ਤੇ ਹੋ ਤਾਂ ਹੀ ਪੈਸੇ ਮਿਲਦੇ ਨੇ ਸੋ ਇਟ ਕੁਡ ਬੀ ਇਵਨ ਜਿਹੜੀ ਅਰਲੀ ਡਾਇਗਨੋਸ ਹੋ ਗਈ ਉਸ 'ਚ ਵੀ ਤੁਹਾਨੂੰ ਪੈਸੇ ਮਿਲ ਸਕਦੇ ਨੇ ਇਸ ਕਰਕੇ ਸੋ ਇਟਸ ਜਸਟ ਉਸ ਤੋਂ ਬਾਅਦ ਫਿਰ ਤੁਹਾਡੀ ਪਾਲਿਸੀ ਚੱਲ ਰਹੀ ਹੈ ਜੇ ਇਫ ਇਟ ਹੋਰ ਜ਼ਿਆਦਾ ਵੱਧ ਜਾਂਦੀ ਤੁਹਾਨੂੰ ਬਾਕੀ ਪੈਸੇ ਮਿਲ ਜਾਣੇ ਨਹੀਂ ਪੈਸੇ ਉਹ ਖਰਾਬ ਹੋ ਗਏ ਪਰ ਇਟਸ देयर ਸੋ ਦੈਟਸ ਵਾਈ ਇਟਸ ਕਾਫੀ ਨੌਲੇਜ ਹੈ ਤੁਹਾਡੇ ਕੋਲ ਇਸ ਬਾਰੇ ਆਈ ਨੋ ਤੁਹਾਡੇ ਚ ਯੂ ਨੋ ਵਿਦ ਯੂਰ ਐਕਸਪੀਰੀਅੰਸ ਇਸ ਦੇ ਹਿਸਾਬ ਦੇ ਨਾਲ ਸੋ ਆਈ ਥਿੰਕ ਇਹ ਬਹੁਤ ਜ਼ਰੂਰੀ ਹੈ ਪੀਪਲ ਕਮ ਐਂਡ ਸਪੀਕ ਡੈਫੀਨਿਟਲੀ ਟੂ ਯੂ ਐਂਡ ਯੂਰ ਟੀਮ ਕਾਫੀ ਇਨਫੋਰਮੇਸ਼ਨ ਮੈਨੂੰ ਬੈਠੀ ਨੂੰ I didn't know that there was early diagnosis either so that's really good to know ਬਾਕੀ ਥਿੰਨ ਸਾਹਿਬ ਆਪਾਂ ਨੂੰ ਯੂ ਨੋ ਆਪਾਂ ਕਹਿੰਦੇ ਵੀ ਜਦੋਂ ਆਪਾਂ ਸਿਆਣੇ ਹੁੰਦੇ ਜਾਂ ਕੋਈ ਇਲਨੈਸ ਹੁੰਦੀ ਆ ਪਰ ਜਿਹੜੇ ਸਾਡੇ ਨਵੀਂ ਜਨਰੇਸ਼ਨ ਆ ਉਹ ਵੀ ਇੰਸ਼ੋਰੈਂਸ ਤੋਂ ਕਾਫੀ ਟੁੱਟੇ ਹੋਏ ਆ ਜਾਂ ਜੁੜੇ ਨਹੀਂ ਹੋਏ ਨਾਲ ਪਰ ਉਹਨਾਂ ਦੇ ਵਾਸਤੇ ਤੁਹਾਡੇ ਕੋਲ ਵੀ ਕਾਫੀ ਨੰਬਰਸ ਆ that the newer generation doesn't have insurance and why they should be getting it as well ਸਾਡੇ ਬੱਚਿਆਂ ਲਈ why we should be you know getting them into this as well ਮੈਂ ਇਹੀ ਕਹਿਣਾ ਹੁੰਦਾ ਵੀ ਜਿਹੜੀਆਂ ਚੀਜ਼ਾਂ ਦਾ ਆਪਾਂ ਵਾਂਝੇ ਰਹਿ ਗਏ ਵੀ ਆਪਾਂ looking at people ਜਿਹੜੇ immigrant ਹੋ ਕੇ ਆਏ ਨੇ ਇੱਥੇ because insurance was the last thing ਉਹਨਾਂ ਵਾਸਤੇ ਵੀ ਇੰਸ਼ੋਰੈਂਸ ਲੈਣ ਵਾਸਤੇ ਪਰ ਜਦੋਂ ਉਹਨਾਂ ਦੀ ਹੁਣ ਸਿਹਤ ਖਰਾਬ ਹੁੰਦੀ ਫਿਰ ਕਹਿੰਦੇ ਵੀ ਲੈ ਲੈਂਦੇ ਤਾਂ ਵਧੀਆ ਸੀ ਕਿਉਂਕਿ ਇੱਕ ਸਿਚੁਏਸ਼ਨ ਆ ਜਾਂਦੀ ਹੈ ਬਿਕਾਜ਼ ਹੁਣ ਮੈਂ ਆਪਦੀ ਮੋਰਟਗੇਜ ਦੇਵਾਂ ਕਿ ਇੰਸ਼ੋਰੈਂਸ ਦੀ ਕਿਸ਼ਤ ਦੇਵਾਂ ਸੋ ਛੱਤ ਪਹਿਲਾਂ ਜ਼ਰੂਰੀ ਹੈ ਇਸ ਕਰਕੇ ਸੋ ਇਸ ਜਸਟ ਕਿਉਂਕਿ ਸਾਰਿਆਂ ਦੇ ਉਨੀ ਸਮਰੱਥਾ ਨਹੀਂ ਹੈਗੀ ਉਹਨੇ ਪੈਸੇ ਬਣਾਉਣ ਦੀ ਵੀ ਸਾਰਾ ਕੁਝ ਲੈ ਲੈਣ
ਤੋ ਇਸ ਕਰਕੇ ਉਹ ਚੀਜ਼ਾਂ ਵਾਂਝੇ ਰਹਿ ਗਏ ਨੇ ਉਹ ਆਪਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਆਪਾਂ ਸਹੀ ਰਾਹ ਤੇ ਪਾ ਸਕਦੇ ਹਾਂ ਵੀ ਉਹਨਾਂ ਨੂੰ ਵੀ अर्ਲੀ ਉਹਨਾਂ ਨੂੰ ਸਟੈਪ ਕੇ ਵੀ ਇਹ ਬਹੁਤ ਇੰਪੋਰਟੈਂਟ ਚੀਜ਼ ਹੈ ਜਿਹੜੀ ਲਾਈਫ ਇੰਸ਼ੋਰੈਂਸ ਤੁਹਾਡੀ ਲਾਈਫ ਦੇ ਵਿੱਚ ਸੋ ਜਿੰਨੇ अर्ਲੀ ਤੁਸੀਂ ਲਾਓਗੇ ਉਨੀ ਸਸਤੀ ਹੈ ਤੇ ਉਹਨਾਂ ਹੀ ਰੇਟ ਘੱਟ ਆ ਸੋ ਹੁਣ ਜੋ ਹੀ ਜੇ 50 ਜਿਹੜੀ ਏਜ ਕਿਸੇ ਦੀ 50 ਸਾਲ ਦੀ ਹੈਗੀ ਉਹਨੇ $200 ਪੇ ਕਰਨਾ ਹੈ 5 ਲੱਖ ਦੇ ਇੰਸ਼ੋਰੈਂਸ ਵਿੱਚ ਤੇ ਹੁਣ ਜੇ ਕੋਈ ਉਹੀ ਜੇ 25 ਸਾਲ ਦਾ 20 ਸਾਲ ਦਾ ਉਹਨੇ $20 ਪੇ ਕਰਨੇ $22 ਸੋ ਲੁੱਕ ਐਟ ਦ ਡਿਫਰੈਂਸ ਯੂ ਨੋ ਹੁਣ $22 ਦੇਣੇ ਸੌਖੇ ਨੇ rather than $200 ਸੋ ਇਸ ਕਰਕੇ ਵੀ ਮੈਂ ਹਮੇਸ਼ਾ ਹੀ ਕਹਿਣਾ ਕਿਉਂਕਿ TD ਨੇ ਇਹ ਸਰਵੇ ਕਰਾਇਆ ਸੀਗਾ ਸੋ ਅਬਾਊਟ 50% ਆਫ ਜਿਹਨੇ 1980s ਤੋਂ ਬਾਅਦ ਬੋਰਨ ਹੋਏ ਨੇ ਉਹਨਾਂ ਕੋਲ 50% ਯੂ ਨੋ ਸਾਰਿਆਂ ਨਾਲੋਂ ਪਹਿਲਾਂ ਤਾਂ ਇਹ ਹੈ ਵੀ ਸਾਡੇ ਕੋਲ ਪੈਸੇ ਨਹੀਂ ਹੈਗੇ ਇਸ ਮਹਿੰਗੀ ਚੀਜ਼ ਬਹੁਤ ਹੈ ਉਹ ਵੀ ਇਹ ਸੋਚ ਰਹੇ ਨੇ ਇਸ ਕਰਕੇ ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੀ ਇੰਸ਼ੋਰੈਂਸ ਹੈ ਇਹ ਵੀ ਇਨਵੈਸਟਮੈਂਟ ਆ ਸਿਰਫ ਪ੍ਰਾਪਰਟੀ ਦੇ ਵਿੱਚ ਨਹੀਂ ਪੈਸੇ ਪਰ ਇੰਸ਼ੋਰੈਂਸ ਵੀ ਇਨਵੈਸਟਮੈਂਟ ਬਿਲਕੁਲ ਪਰ ਜਿਹਨੂੰ ਜ਼ਿਆਦਾ ਪੈਸੇ ਨੇ ਉਹਨੂੰ ਉਨੀ ਜ਼ਿਆਦਾ ਇੰਸ਼ੋਰੈਂਸ ਚਾਹੀਦੀ ਹੈ ਸੋ ਇਹ ਵੀ ਇੱਕ ਟੂਲ ਆ ਜਸਟ ਯੂ ਨੋ ਇਫ ਸਮਬਡੀ ਯੂ ਨੋ ਸੋ ਸਿਟ ਡਾਊਨ ਸਿਚੁਏਸ਼ਨ ਦੇ ਹਿਸਾਬ ਨਾਲ ਕਿਉਂਕਿ ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਇੱਕ ਟੂਲ ਹੈਗਾ ਤੁਹਾਡੇ ਕੋਲੇ ਹੋਣਾ ਚਾਹੀਦਾ ਕਿਉਂਕਿ ਜਸਟ ਇਟਸ ਅ ਲਾਇਬਿਲਿਟੀ ਟੈਕਸ ਕਵਰ ਕਰਨ ਵਾਸਤੇ ਇਸ ਕਰਕੇ ਜਦੋਂ ਤੁਸੀਂ ਕਿਹਾ ਆਪਾਂ ਮੇਕ ਇਟ ਸਿੰਪਲ ਕਿਉਂਕਿ ਉਹਨਾਂ ਨੂੰ ਇਹ ਚੀਜ਼ ਦਾ ਪਤਾ ਨਹੀਂ ਵੀ ਰਿਸਕ ਉਹਨਾਂ ਤਾਂ ਇਹ ਵੀ ਸਾਨੂੰ ਕਦੀ ਕੁਝ ਹੋਣਾ ਨਹੀਂ ਇਫ ਵੀ ਬੀਨ 20 or 25 ਸਾਨੂੰ ਪਤਾ ਵੀ ਸਾਨੂੰ ਕੁਝ ਨਹੀਂ ਹੋਣਾ ਪਰ ਇਫ ਯੂ ਲੁੱਕ ਐਟ ਅਦਰ ਵੇ ਅਰਾਊਂਡ ਪਰ ਲੋਕਾਂ ਦੀ ਸਟੋਰੀਜ਼ ਦੇਖਦੇ ਆ ਜਿਨ੍ਹਾਂ ਦੇ they lost their parents when they were 9 and 10 then they've been endorsing that you know so ਜੇ ਆਪਾਂ ਹੁਣ ਤੇ ਤੁਸੀਂ ਦੀ ਕੰਪਿਊਟਰ ਦੇ ਸਰਚ ਵੀ ਕਰਦੇ ਹੋ ਜਿੰਨੇ ਵੀ ਕਈ ਇੰਪੋਰਟੈਂਟ ਜਿਹੜੇ ਬੰਦੇ ਹੈਗੇ ਨੇ ਜਿਹੜੇ ਮੀਡੀਆ 'ਚ ਹੈਗੇ ਨੇ they've been saying it just you know please buy insurance for yourself protect your family you know so yeah we just look at example if I don't go home you know what my family has to go through you know so that's a simple thing you know so so it's not just you it's protecting the entire family absolutely ਹਾਂਜੀ ਐਂਥਨ ਸਾਹਿਬ ਆਪਾਂ ਗੱਲ ਕੀਤੀ ਹੈ ਜਿਹੜੀ ਕੱਲ ਰਿਪੋਰਟ ਆਈ ਹੈ ਇੱਕ ਹੋਰ earlier this week ਨਿਊਜ਼ ਦੇ ਵਿੱਚ ਗੱਲ ਪਤਾ ਆਈ ਸੀਗੀ ਕਿ ਜਿਹੜੇ ਪ੍ਰਾਈਵੇਟ mortgage brokers ਆ ਜਿਹੜੇ ਪ੍ਰਾਈਵੇਟ ਲੈਂਡਿੰਗ ਕਰਦੇ mortgages ਵਾਸਤੇ they're under scrutiny just because you know they're not doing it properly there's chances that they might get sued so ਜਦੋਂ ਆਪਾਂ ਕੋਈ ਵੀ ਕਿਸੇ ਪ੍ਰਾਈਵੇਟ ਲੈਂਡਰ ਤੋਂ ਜਾਂਦੇ ਆ ਉਹ ਇੰਸ਼ੋਰੈਂਸ ਵੀ ਆਫਰ ਕਰਦੇ ਆ ਸੋ ਤੁਹਾਡੀ ਕੀ ਰਾਏ ਆ ਇਹਦੇ ਬਾਰੇ ਵੀ ਡਿਫਰੈਂਸ ਕੀ ਆ going through someone privately for insurance whether as coming to someone like you professionals like you ਉਹ 'ਚ ਕੀ ਫਰਕ ਹੈ ਤੇ ਕੀ ਨੁਕਸਾਨ ਹੋ ਸਕਦਾ ਜੇ ਗਲਤ ਥਾਂ ਤੇ ਜਾਣ ਪਹਿਲੇ ਤਾਂ ਇਹ ਜੀ ਬਾਇਰ ਬੀ ਅਵੇਅਰ ਹਾਂਜੀ ਕਿਉਂਕਿ ਆਪਾਂ ਨੂੰ ਵੀ ਪਹਿਲਾਂ ਇਹ ਹੈ ਵੀ ਆਪਾਂ ਵੀ ਕੈਨ ਬਲੇਮ ਸਮਬਡੀ ਵੀ ਗਿਵਿੰਗ them a chance to blame ਹੁਣ ਜੇ ਆਪਾਂ ਨੂੰ ਪਤਾ ਵੀ ਹੁਣ 4 ਪ੍ਰਾਪਰਟੀਆਂ ਲੈ ਰਹੇ ਮੇਰੀ ਇਨਕਮ ਇੰਨੀ ਹੈਗੀ ਹੈ ਤਾਂ I don't have a money to income to support to buy everything then we go to the lender side and then just they charge fees and everything there's you know they can charge anything you know there's no rules you know so ਮੈਂ ਉਸ ਚੀਜ਼ ਤੇ ਵੀ I'm not the professional in that field but you know ਹੀ ਮੈਂ ਆਮ ਜਿਹੜਾ ਆਪਾਂ ਜੇ basic tips ਕਹਿੰਦੇ ਆ just you know ਪਹਿਲਾਂ ਤਾਂ what you need is a plan go to professional look for other options ਆਪਾਂ ਆਪਣੀਆਂ options ਹੋਰ ਵੀ ਦੇਖੀਏ ਅਸੀਂ ਕਿਸੇ ਬੈਂਕ ਕੋਲੇ ਵੀ ਜਾ ਸਕਦੇ ਹਾਂ ਨਹੀਂ ਪ੍ਰਾਪਰਟੀ ਲੈ ਸਕਦੇ ਕੋਈ ਗੱਲ ਨਹੀਂ just leave it ਇਹ ਕਿਹੜਾ ਵੀ ਮੁੱਕ ਜਾਣੀਆਂ ਪ੍ਰਾਪਰਟੀਆਂ ਇਸ ਨੂੰ ਕੀਪ ਕਮਿੰਗ ਦਿਸ ਆਪਸ਼ਨ ਸੇਮ ਥਿੰਗ ਹੈ ਤੁਸੀਂ ਜਿੱਦਾਂ ਹੁਣ ਨੈਕਸਟ ਕੁਐਸਚਨ ਪੁੱਛਿਆ ਵੀ ਉਹਨਾਂ ਕੋਲੇ ਹੁਣ ਇੰਸ਼ੋਰੈਂਸ ਵੀ ਉਹ ਨਾਲੇ ਸੈਲ ਕਰ ਦਿੰਦੇ ਨੇ ਹੁਣ ਨਾ ਤਾਂ ਉਹਨਾਂ ਕੋਲ ਲਾਇਸੈਂਸ ਹੈਗਾ ਹਾਂਜੀ ਸੋ ਦੈਨ ਦੇ ਵਾਂਟ ਟੂ ਟਾਕ ਅਬਾਊਟ ਇੰਸ਼ੋਰੈਂਸ ਟੂ ਹੁਣ ਇਹ ਵੀ ਨਾ ਉਹਨਾਂ ਕੋਲ ਲਾਇਸੈਂਸ ਦੇ ਸਟਿਲ ਵਾਂਟ ਟੂ ਸੈਲ ਇੰਸ਼ੋਰੈਂਸ ਬਿਕਾਜ਼ ਇਸ ਇੱਕ ਚੀਜ਼ ਤੋਂ ਉਹਨਾਂ ਨੂੰ ਮਨੀ ਬਣ ਗਈ ਹੁਣ ਦੂਜੀ ਤੋਂ ਵੀ ਹੁਣ ਮਨੀ ਯੂ ਨੋ ਸੋ ਜਿਹੜਾ ਪ੍ਰੋਫੈਸ਼ਨਲ ਮੋਰਗੇਜ ਬ੍ਰੋਕਰ ਹੈਗਾ ਜਾਂ ਲੈਂਡਰ ਹੈਗਾ ਕੋਈ ਵੀ ਉਹ ਤਾਂ ਐਡਵਾਈਸ ਕਰ ਦਿੰਦਾ ਤੁਸੀਂ ਫਾਈਨੈਂਸ਼ੀਅਲ ਐਡਵਾਈਜ਼ਰ ਕੋਲੇ ਜਾਓ ਆਪਦੀ ਲਾਈਫ ਇੰਸ਼ੋਰੈਂਸ ਲਓ ਦੈਟਸ ਚੀਪਰ ਫॉर ਯੂ ਇਜ਼ ਬੈਟਰ ਫॉर ਯੂ ਹੁਣ ਇਹ ਵੀ ਜਦੋਂ ਤੁਸੀਂ ਉਹ ਨਹੀਂ ਤੁਹਾਨੂੰ ਐਡਵਾਈਸ ਕਰਦਾ ਪਰ ਤੁਹਾਨੂੰ ਇਹ ਹੁਣ ਆਮ ਲੋਕਾਂ ਨੂੰ ਪਤਾ ਲੱਗ ਜਾਂਦਾ ਬਿਕਾਜ਼ ਮੀਡੀਆ ਤੇ ਲਿਸਨ ਟੂ ਇਟ ਕਹਿੰਦੇ ਵੀ ਹਾਂ ਸਾਡੇ ਬ੍ਰੋਕਰ ਨੇ ਸਾਨੂੰ ਐਡਵਾਈਸ ਨਹੀਂ ਕੀਤਾ ਸੋ ਇਸ ਕਰਕੇ ਇਹ ਜਸਟ ਯੂ ਨੋ ਆਈ ਆਲਵੇਜ਼ ਟੈਲ them to look for options lending ਵੀ ਲੈਣੀ ਕਿਤੋਂ ਵੀ ਲੈਣੀ ਤੁਸੀਂ look for your options ਇੰਸ਼ੋਰੈਂਸ ਵੀ ਲੈਣੀ ਹੈ you know anything you want to deal with ਇਹ ਡਾਕਟਰ ਕੋਲੇ ਵੀ ਜਾਣਾ ਕਿਸੇ ਕੋਈ ਸਰਚ ਕਰਾਓ ਇਸ ਸਪੈਸ਼ਲਿਸਟ ਕਿਹੜਾ ਇਸ ਚੀਜ਼ ਦਾ ਹੈਗਾ ਸੈਕੰਡ ਓਪੀਨੀਅਨ ਲਾਓ ਬਿਫੋਰ ਯੂ ਜੰਪ ਇਨਟੂ ਐਨੀਥਿੰਗ you know so ਇਸ ਕਰਕੇ ਵੀ ਰਿਪੋਰਟਸ ਆਉਂਦੀਆਂ ਅਲਾਰਮਿੰਗ you know obviously ਜਿਹੜੇ ਸਹੀ ਚੀਜ਼ ਤੇ ਉਹਨੂੰ ਸੁਣ ਕੇ ਐਕਟ ਕਰਨਾ ਚਾਹੁੰਦੇ ਨੇ ਉਹ ਐਕਟ ਕਰਦੇ ਨੇ ਜਿਹੜੇ ਸੁਣ ਕੇ ਭੁੱਲ ਜਾਣਾ ਚਾਹੁੰਦੇ ਨੇ they're the one get in trouble ਫਿਰ ਇਸ ਕਰਕੇ ਤਾਂ it's just you know the buyer be aware great very good advice you know from you as always so ਇਹ ਜਿਹੜੀ ਐਡਵਾਈਸ ਹੈ ਆਪਣੇ ਕੋਲ ਟਾਈਮ ਥੋੜਾ ਰਹਿ ਗਿਆ ਤੁਸੀਂ ਕਾਫੀ ਇਹਦੇ ਇਨਫੋਰਮੇਸ਼ਨ ਸੈਸ਼ਨਸ ਹੋਲਡ ਕਰਦੇ ਆ you've got some training and some seminars that you do so ਥੋੜੀ ਜਿਹੀ ਉਹਦੀ ਜਾਣਕਾਰੀ ਦਿਓ ਬਾਕੀ ਤੁਹਾਡੀ contact information because there's a lot to be done and said after this as well ਹਾਂਜੀ for sure ਜਿੱਦਾਂ ਆਪਾਂ ਹਮੇਸ਼ਾ ਗੱਲ ਕਰਦੇ ਹਾਂ so that's what we do at seminars ਜੇ ਕਿਸੇ ਦੇ ਕੋਈ questions ਨੇ
ਕਿਸੇ ਵੀ ਚੀਜ਼ ਬਾਰੇ ਫਾਈਨੈਂਸ਼ੀਅਲ ਇੰਡਸਟਰੀ ਬਾਰੇ ਵੀ ਆਨਸਰ ਦੋਜ਼ in a family, so a one-on-one basis, so just first come first serve. ਤੇ ਨਾਲੇ ਬਿਲਕੁਲ ਫ੍ਰੀ ਹੈ ਜੀ, so we don't, ਸਾਡੇ ਉਹੀ ਬਿਲਕੁਲ free, we don't call back, we don't push, we don't just, no pressure sales. So basically ਸਾਨੂੰ ਆਪਣੀ community ਚੀਜ਼ਾਂ ਦੀ ਲੋੜ ਹੈਗੀ ਹੈ, so we just focus on those, book an appointment. ਜੇ ਤੁਸੀਂ ਇਸ ਫੀਲਡ 'ਚ ਵੀ ਕੰਮ ਕਰਨਾ ਚਾਹੁੰਦੇ ਹੋ, ਇੰਟਰਸਟਡ ਹੋ, ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ ਤੇ ਆਪ ਤੇ so this is what we do and we proud of what we do. ਇਸੇ ਕਰਕੇ ਸਾਡੇ ਸੈਮੀਨਾਰ ਹੁੰਦੇ ਹੀ ਰਹਿੰਦੇ ਨੇ, ਜਿਹੜੇ ਸੈਮੀਨਾਰ ਅਟੈਂਡ ਕਰਨਾ ਚਾਹੁੰਦੇ ਸਾਨੂੰ ਕੰਟੈਕਟ ਕਰ ਸਕਦੇ ਨੇ. ਸੋ ਵੀ ਗੈਟ 3 ਲੋਕੇਸ਼ਨਸ ਟੂ ਸਰਵ. ਸਾਡੀ ਵੈਬਸਾਈਟ ਹੈਗੀ thinkinsurance.ca ਤੇ ਜਾਂ ਸਾਡਾ ਫੇਸਬੁੱਕ ਹੈ think insurance Canada, ਤੇ ਜਾਂ ਗੂਗਲ 'ਤੇ ਵੀ ਸਰਚ ਕਰ ਸਕਦੇ ਹੋ. ਜੇ ਨਹੀਂ ਫੋਨ ਨੰਬਰ ਹੈਗਾ ਕਿਸੇ ਵੀ ਟਾਈਮ, ਕਈ ਵਾਰੀ ਹੁੰਦਾ ਬੰਦੇ ਨਹੀਂ, ਹਮੇਸ਼ਾ ਹੀ ਹੁੰਦਾ ਕਿ ਤੁਹਾਡਾ ਫੋਨ ਨੰਬਰ ਨਹੀਂ ਲੱਭਦਾ ਸੀਗਾ, ਗੂਗਲ 'ਤੇ ਸਿਰਫ ਨਾ ਹੀ ਪਾ ਸਕਦੇ ਪਰਮਿੰਦਰ ਸਿੰਘ ਥਿੰਦ ਜਾਂ ਥਿੰਕ ਇੰਸ਼ੋਰੈਂਸ. ਸੋ ਵੀ ਵਿਲ ਬੀ ਦੇਅਰ ਐਕਚੁਅਲੀ ਪਹਿਲੇ ਤੀਜੇ ਚੌਥੇ ਨੰਬਰ 'ਤੇ ਹੋਵਾਂਗੇ ਤਾਂ ਕਿ ਦੇ ਕੈਨ ਸਰਚ ਫॉर ਅਸ. ਸੋ ਨੰਬਰ ਸਾਡੀ ਸਕਰੀਨ 'ਤੇ ਹੈਗੇ ਨੇ. ਅਲਬਰਟਾ ਤੇ BC 'ਚ ਕਿਤੇ ਵੀ ਕਿਸੇ ਵੀ ਕੋਨੇ 'ਚ ਵਿਲ ਬੀ ਦੇਅਰ ਟੂ ਹੈਲਪ ਯੂ. ਹਾਂਜੀ, Thank you so much for taking the time out coming in today. As always, information ਤੁਹਾਡੀ ਬਹੁਤ ਵਧੀਆ ਹੁੰਦੀ ਹੈ, and we look forward to having you back. My pleasure. Thank you ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ. Have a safe weekend. Thank you. ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਅੱਜ ਦਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ. ਥਿੰਦ ਸਾਹਿਬ ਨੇ ਕਾਫੀ ਇਨਫੋਰਮੇਸ਼ਨ ਅੱਜ ਦਿੱਤੀ ਆ. ਸੋ ਅਗੇਨ ਇਹ ਜਿਹੜੇ ਰੇਟਸ ਆਇਆ ਕੈਨੇਡੀਅਨ ਕੈਂਸਰ ਸੁਸਾਇਟੀ ਦਾ ਕਰਕੇ ਥੋੜ੍ਹੀ ਜਿਹੀ ਪੈਨਿਕ ਹੈਗੀ ਆ ਸਾਰਿਆਂ ਨੂੰ. ਸੋ ਪਲੀਜ਼ ਤੁਸੀਂ ਥਿੰਕ ਇੰਸ਼ੋਰੈਂਸ ਨਾਲ ਸੰਪਰਕ ਕਰੋ, ਇਹਨਾਂ ਦੇ ਕੋਲ ਜਾਓ ਤੇ ਸਹੀ ਐਡਵਾਈਸ ਲਓ ਤੇ ਸਹੀ ਫੈਸਲਾ ਸਹੀ ਸਮੇਂ 'ਤੇ ਲਓ. ਐਂਡ ਆਪਾਂ ਮਿਲਦੇ ਕੱਲ੍ਹ ਨੂੰ ਸੇਮ ਟਾਈਮ ਸੇਮ ਪਲੇਸ ਚੈਨਲ ਪੰਜਾਬੀ 'ਤੇ. ਕੱਲ੍ਹ ਨੂੰ ਤਾਈਂ ਸਾਡੇ ਦੋਨਾਂ ਵੱਲੋਂ ਤੁਹਾਨੂੰ ਪਿਆਰ ਭਰੀ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ. ਤੁਹਾਡਾ ਟਾਈਮ, ਸਾਡਾ ਟਾਈਮ, Our our time. time.